ਵਿਰਸਾ ਰੇਡੀਓ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ। ਮੈਂ ਤੁਹਾਡਾ ਹੋਸਟ ਮਨਪ੍ਰੀਤ ਲੈ ਕੇ ਆ ਗਿਆ ਇੱਕ ਹੋਰ ਪ੍ਰੋਗਰਾਮ ਅੱਜ ਦਾ ਵਿਚਾਰ ਤੁਹਾਡੀ ਨਜ਼ਰ, ਔਰ ਉਮੀਦ ਕਰਾਂਗੇ ਕਿ ਤੁਹਾਨੂੰ ਅੱਜ ਦਾ ਸ਼ੋਅ ਵੀ ਪਸੰਦ ਆਏਗਾ ਪਿਛਲੇ ਸ਼ੋਆਂ ਵਾਂਗੂ। ਸਭ ਤੋਂ ਪਹਿਲਾਂ ਸਾਰਿਆਂ ਨੂੰ ਬਹੁਤ ਬਹੁਤ ਨਵੇਂ ਸਾਲ ਦੀਆਂ ਮੁਬਾਰਕਾਂ। 2021 ਨੂੰ ਦੇ ਵਿੱਚ ਅਸੀਂ ਐਂਟਰ ਕਰ ਗਏ ਹਾਂ ਔਰ 2020 ਜਿਹੜਾ ਹੈ ਉਹਨੂੰ ਅਸੀਂ ਬਾਏ ਬਾਏ ਕਰਤਾ ਹੈ। ਸੋ ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ, ਮੈਂ ਤੁਹਾਡਾ ਹੋਸਟ ਹਾਂ ਮਨਪ੍ਰੀਤ, ਔਰ ਅੱਜ ਮੇਰੇ ਨਾਲ ਜੁੜੇ ਨੇ ਮੇਰੇ ਟੀਮ ਮੈਂਬਰ ਜੈਸਮੀਨ ਜੀ। ਸਤਿ ਸ਼੍ਰੀ ਅਕਾਲ, ਹੈਪੀ ਨਿਊ ਈਅਰ, ਵੈਲਕਮ ਟੂ ਦ ਸ਼ੋਅ। ਕੀ ਹਾਲ ਚਾਲ ਹੈ ਜੀ? ਸਤਿ ਸ਼੍ਰੀ ਅਕਾਲ ਮਨਪ੍ਰੀਤ, and happy new year to you as well as our listeners. I'm very excited to be a part of the show for the first time. ਜੀ ਨਹੀਂ, ਵੈਲਕਮ ਔਰ ਥੈਂਕ ਯੂ ਸੋ ਮਚ ਫॉर ਜੁਆਇਨਿੰਗ ਦ ਸ਼ੋਅ ਟੁਡੇ। ਔਰ ਅੱਜ ਦਾ ਸ਼ੋਅ ਜਿਹੜਾ ਹੈ ਜੀ ਬਹੁਤ ਖਾਸ ਹੈ ਸਾਡੇ ਲਿਸਨਰਸ ਨਾਲ। ਅਸੀਂ ਸ਼ੇਅਰ ਕਰਾਂਗੇ ਇਹਦੀ ਇਨਫੋਰਮੇਸ਼ਨ ਸਾਰੀ ਦੀ ਸਾਰੀ, ਔਰ ਅੱਜ ਦਾ ਸ਼ੋਅ ਜਿਹੜਾ ਅਸੀਂ ਲੈ ਕੇ ਆਏ ਹਾਂ ਉਹਦੇ ਬਾਰੇ ਮੈਂ ਇਨਫੋਰਮੇਸ਼ਨ ਹੁਣੇ ਸਾਰੇ ਲਿਸਨਰਸ ਨੂੰ ਦਊਂਗਾ। ਪਰ ਜੈਸਮੀਨ ਜੀ, ਥੋੜ੍ਹਾ ਤੁਸੀਂ ਆਪਣੇ ਬਾਰੇ ਔਰ ਪਲੀਜ਼ ਸ਼ੋਅ ਦੇ ਜਿਹੜੇ ਸੋਸ਼ਲ ਹੈਂਡਲਸ ਨੇ ਔਰ ਫੋਨ ਨੰਬਰ ਪਲੀਜ਼ ਸ਼ੇਅਰ ਕਰ ਦਿਓ। ਹਾਂਜੀ, ਸੋ ਮੇਰਾ ਨਾਮ ਜੈਸਮੀਨ ਆ। ਆਈ ਐਮ ਦ ਸੋਸ਼ਲ ਮੀਡੀਆ ਮੈਨੇਜਰ ਫॉर ਵਿਰਸਾ ਰੇਡੀਓ ਟੋਰਾਂਟੋ। ਸੋ ਮੈਂ ਇਹਦਾ ਦੱਸਣਾ ਚਾਹੁੰਦੀ ਹਾਂ ਵੀ ਜਿੰਨੇ ਵੀ ਸਾਨੂੰ ਇੰਸਟਾਗ੍ਰਾਮ ਅਤੇ ਫੇਸਬੁੱਕ 'ਤੇ ਮੈਸੇਜ ਆਉਂਦੇ ਆ, ਯੂਟਿਊਬ 'ਤੇ ਕੌਮੈਂਟਸ ਆਉਂਦੇ ਆ ਸਾਡੀਆਂ ਇੰਟਰਵਿਊਜ਼ ਦੀਆਂ ਜੋ ਪ੍ਰੋਗਰਾਮ ਹੈ, ਉਹ ਕਾਫੀ ਪੋਜ਼ੀਟਿਵ ਰਿਵਿਊਜ਼ ਆਉਂਦੇ ਆ ਸਾਡੇ ਕੋਲ। ਸੋ ਸਾਡਾ ਹੌਸਲਾ ਵੱਧਦਾ। ਸੋ ਮੈਂ ਇੱਦਾਂ ਹੀ ਕਹਿਣਾ ਚਾਹੁੰਦੀ ਸੀ ਵੀ ਇੱਦਾਂ ਹੀ ਤੁਸੀਂ ਸਪੋਰਟ ਕਰੀ ਚੱਲੋ, ਅਤੇ ਸਾਡਾ ਉਮੀਦ ਹੁੰਦੀ ਹੈ ਵੀ ਅਸੀਂ ਤੁਹਾਨੂੰ ਉਹੋ ਜਿਹੀ ਪ੍ਰੋਗਰਾਮਿੰਗ ਪ੍ਰਜੈਂਟ ਕਰੀਏ ਜਿਹੜੀ ਐਜੂਕੇਸ਼ਨਲ ਵੀ ਹੋਵੇ ਅਤੇ ਐਂਟਰਟੇਨਮੈਂਟ ਵਾਲੀ ਵੀ ਹੋਵੇ। ਸੋ ਅੱਜ ਦਾ ਪ੍ਰੋਗਰਾਮ ਵੀ ਇਹੋ ਜਿਹਾ ਹੀ ਕੁਛ ਹੈਗਾ। ਇਟਸ ਵੈਰੀ ਐਜੂਕੇਸ਼ਨਲ ਐਂਡ ਇਨਫੋਰਮੇਟਿਵ। ਸੋ ਉਮੀਦ ਆ ਤੁਹਾਨੂੰ ਪਸੰਦ ਆਊਗਾ। ਅਤੇ ਸਾਡੇ ਫੇਸਬੁੱਕ ਅਤੇ ਇੰਸਟਾਗ੍ਰਾਮ ਅਗਰ ਤੁਸੀਂ ਨਹੀਂ ਫੋਲੋ ਕਰਦੇ ਤਾਂ ਉਹਨਾਂ ਦਾ ਹੈਂਡਲ ਹੈਗਾ ਵਿਰਸਾ ਰੇਡੀਓ ਟੋਰਾਂਟੋ। ਜੇ ਤੁਸੀਂ ਸਾਨੂੰ ਸਪਾਂਸਰਸ਼ਿਪ ਲਈ ਜਾਂ ਕੋਈ ਵੀ ਓਪਰਚੁਨਿਟੀਜ਼ ਲਈ ਕੰਟੈਕਟ ਕਰਨਾ ਚਾਹੁੰਦੇ ਆ ਤਾਂ ਸਾਡਾ ਈਮੇਲ ਹੈਗਾ virsaradiottoronto@gmail.com। ਅਤੇ ਜਿੰਨੇ ਵੀ ਸਾਡੇ ਪ੍ਰੋਗਰਾਮਸ ਅਸੀਂ ਲਾਈਵ ਕਾਲਸ ਵੀ ਲੈਂਦੇ ਹੁੰਦੇ ਹਾਂ। ਸੋ ਸਾਨੂੰ ਫੋਨ ਵੀ ਕਰ ਲਿਆ ਕਰੋ at 647-290-1617 ਜੀ। ਸੋ ਮੈਂ ਪੰਜਾਬੀ 'ਚ ਰਿਪੀਟ ਕਰ ਦੇਣਾ। ਸਾਡਾ ਨੰਬਰ 647-290-1617 647-290-1617। ਸੋ ਅਸੀਂ ਸ਼ੁਕਰੀਆ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਕਿ ਤੁਸੀਂ ਸਾਡੇ ਨਾਲ ਜੁੜੇ ਰਹਿੰਦੇ ਹੋ, ਔਰ ਸਾਨੂੰ ਤੁਸੀਂ ਆਪਣੀ ਜਿਹੜੀ ਸਪੋਰਟ ਜਿਹੜੀ ਆ ਤੁਸੀਂ ਸਾਨੂੰ ਪੂਰੀ ਦੀ ਪੂਰੀ ਸ਼ੋਅ ਕਰਦੇ ਹੋ ਸਾਡੇ ਸੋਸ਼ਲ ਹੈਂਡਲਸ ਦੇ ਉੱਪਰ ਆ ਕੇ। ਸਾਨੂੰ ਜਿੰਨੇ ਵੀ ਮੈਸੇਜਸ ਆਉਂਦੇ ਆ, ਜਿੱਦਾਂ ਕਿ ਜੈਸਮੀਨ ਜੀ ਨੇ ਜ਼ਿਕਰ ਕੀਤਾ ਉਹਨਾਂ ਬਾਰੇ। ਔਰ ਜੈਸਮੀਨ ਜੀ, ਅੱਜ ਦਾ ਜਿਹੜਾ ਸ਼ੋਅ ਹੈ, ਜਿੱਦਾਂ ਕਿ ਮੈਂ ਪਹਿਲਾਂ ਕਹਿੰਦਾ ਸੀਗਾ, ਬਹੁਤ ਹੀ ਖਾਸ ਸ਼ੋਅ। ਉਹਦੇ ਬਾਰੇ ਜਿਹੜੀ ਡੀਟੇਲਸ ਆ ਉਹ ਮੈਂ ਹੁਣ ਆਪਣੇ ਲਿਸਨਰਸ ਨਾਲ ਥੋੜ੍ਹੀ ਜਿਹੀ ਸਾਂਝੀ ਕਰ ਦਿੰਦਾ, ਔਰ ਮੈਂ ਨਾਲ ਹੀ ਦੱਸ ਦਿੰਦਾ ਵੀ ਸਾਡਾ ਜਿਹੜਾ ਫੋਨ ਲਾਈਨਸ ਨੇ ਉਹ ਖੁੱਲ੍ਹ ਚੁੱਕੀਆਂ ਨੇ। ਤੁਸੀਂ ਐਨੀ ਟਾਈਮ ਕੋਈ ਵੀ ਮੈਸੇਜ ਪਾਸ ਕਰਨਾ ਹੋਏ, ਤੁਸੀਂ ਕੁਛ ਵੀ ਰਿਕੁਐਸਟ ਕਰਨੀ ਹੋਏ, ਜਾਂ ਸਾਨੂੰ ਰੀਚ ਆਊਟ ਕਰਕੇ ਕੁਛ ਵੀ ਇਨਫੋਰਮੇਸ਼ਨ ਸ਼ੇਅਰ ਕਰਨੀ ਹੋਏ, ਕੋਈ ਨਿਊਜ਼ ਖਬਰ ਕੁਛ ਵੀ ਦੱਸਣਾ ਹੋਏ, ਤੁਸੀਂ ਜ਼ਰੂਰ ਸਾਨੂੰ ਪਹੁੰਚ ਸਕਦੇ ਹੋ 647-290-1617 'ਤੇ। ਸੋ ਜਿਹੜਾ ਅੱਜ ਦਾ ਸ਼ੋਅ ਹੈ ਜੀ, ਹਰ ਬੰਦੇ ਨੇ ਜਿਹੜਾ ਕਿ ਪੰਜਾਬ ਨਾਲ ਜੁੜਿਆ ਇਸ ਟਾਈਮ, ਜਾਂ ਦੁਨੀਆ ਦੀ ਜਿਹੜੀ ਜਿੰਨੀਆਂ ਵੀ ਕਲੈਮਿਟੀਜ਼ ਜਾਂ ਡਿਜ਼ਾਸਟਰਸ ਜਾਂ ਜਿੰਨੇ ਵੀ ਇਹੋ ਜਿਹੇ ਕੋਈ ਵੀ ਇਵੈਂਟਸ ਹੁੰਦੇ ਆ, ਉੱਥੇ ਜਿਹੜੀ ਸੰਸਥਾ ਪਹੁੰਚਦੀ ਹੈ ਜਿਨ੍ਹਾਂ ਨੂੰ ਲੀਡ ਇੱਕ ਪੰਜਾਬੀ ਕਰਦਾ ਹੈ, ਜਿਨ੍ਹਾਂ ਦਾ CEO ਇੱਕ ਪੰਜਾਬੀ ਹੈ, ਉਹਨਾਂ ਬਾਰੇ ਉਸ ਨਾਨ ਪ੍ਰੋਫਿਟ ਜਿਹੜੀ ਆਰਗੇਨਾਈਜੇਸ਼ਨ ਬਾਰੇ ਰੀਸੈਂਟ ਕੁਛ ਦਿਨਾਂ ਦੇ ਵਿੱਚ ਗੋਦੀ ਮੀਡੀਆ, ਜਿਹੜਾ ਕਿ ਇੰਡੀਆ ਦੇ ਵਿੱਚ ਜਿਹੜਾ ਮੀਡੀਆ ਹੈ, ਕਾਫੀ ਜਿਹੜੀ ਗਲਤ ਪ੍ਰੋਪੇਗੈਂਡਾ ਕਰਨ ਦੀ ਕੋਸ਼ਿਸ਼ ਕੀਤੀ। ਉਹਨਾਂ ਨੂੰ ਇਹੋ ਜਿਹੀ ਆਰਗੇਨਾਈਜੇਸ਼ਨਸ ਨਾਲ ਜੋੜਨ ਦੀ ਕੋਸ਼ਿਸ਼ ਕੀਤੀ, ਡੈਫੇਮੇਸ਼ਨ ਕਰਨ ਦੀ ਕੋਸ਼ਿਸ਼ ਕੀਤੀ, ਜੋ ਕਿ ਜ਼ੀ ਨਿਊਜ਼। ਔਰ ਮੇਰੇ ਖਿਆਲ ਦੇ ਵਿੱਚ ਇਹ ਜਿਹੜੀ ਆਰਗੇਨਾਈਜੇਸ਼ਨ ਬਾਰੇ ਮੈਂ ਗੱਲਬਾਤ ਕਰਨ ਲੱਗਾ, ਇਹਨਾਂ ਨੂੰ ਕੋਈ ਇੰਟਰੋਡਕਸ਼ਨ ਦੀ ਲੋੜ ਨਹੀਂ ਹੈਗੀ, ਬਟ ਇਹਨਾਂ ਦਾ ਆਪਣਾ ਨਾਮ ਹੀ ਆਪਣੇ ਆਪ 'ਚ ਬਹੁਤ ਵੱਡਾ ਹੈ, ਜਿਹਦਾ ਕਿ ਨਾਂ ਖਾਲਸਾ ਏਡ ਹੈ। ਸੋ ਅਸੀਂ ਅੱਜ ਗੱਲਬਾਤ ਕਰਾਂਗੇ ਖਾਲਸਾ ਏਡ ਦੇ ਇੱਕ ਇਹੋ ਜਿਹੇ ਰਿਪਰੈਜ਼ੈਂਟੇਟਿਵ ਨਾਲ ਜੋ ਕੈਨੇਡਾ ਦੇ ਵਿੱਚ ਔਰ ਅਕਰੋਸ ਦ ਵਰਲਡ ਜਿਹੜੇ ਕਾਫੀ ਕੁਛ ਹੈਂਡਲ ਕਰਦੇ ਨੇ, ਔਰ ਸਾਨੂੰ ਇਨਸਾਈਟਸ ਐਂਡ ਇਨਫੋਰਮੇਸ਼ਨ ਸ਼ੇਅਰ ਕਰਨਗੇ ਖਾਲਸਾ ਏਡ ਬਾਰੇ। ਜੈਸਮੀਨ ਜੀ, ਤੁਸੀਂ ਇਹਨਾਂ ਬਾਰੇ ਕੀ ਕਹਿਣਾ ਚਾਹੋਗੇ? ਹਾਂਜੀ, ਸਾਡਾ ਪ੍ਰੋਗਰਾਮ ਦਾ ਇਹੀ ਮਕਸਦ ਸੀ ਵੀ ਜਿਹੜੀ ਵੀ ਆਹ ਨਿਊਜ਼ ਜ਼ੀ ਨਿਊਜ਼ ਦੇ ਵਿੱਚ ਆਈ ਹੈ ਖਾਲਸਾ ਏਡ ਬਾਰੇ, ਇਹ ਆਪਾਂ ਪਹਿਲੀ ਵਾਰੀ ਸੁਣਿਆ, ਸਪੈਸ਼ਲੀ ਜ਼ੀ ਨਿਊਜ਼ ਵੱਲੋਂ ਇਹੋ ਜਿਹੀਆਂ ਐਲੀਗੇਸ਼ਨ। ਸੋ ਇਟਸ ਇੰਪੋਰਟੈਂਟ ਟੂ ਸੇ ਦੈਟ ਇਹ they're completely baseless। ਜਿਵੇਂ ਖਾਲਸਾ ਏਡ ਨੂੰ ਕਦੇ ਕਿਸੇ ਨੇ ਕਮੈਂਟਸ ਲਈ ਨਹੀਂ ਪੁੱਛਿਆ, there's no facts attached to it। so as a radio station ਸਾਡਾ ਮਕਸਦ ਹੋਣਾ ਚਾਹੀਦਾ ਵੀ ਅਸੀਂ ਜਿਹੜਾ ਸੱਚ ਆ ਉਹਨੂੰ ਸਾਹਮਣੇ ਲੈ ਕੇ ਆਈਏ। ਸੋ ਸਾਡੇ ਲਈ ਇਹ ਪ੍ਰੋਗਰਾਮ ਬਹੁਤ ਜ਼ਰੂਰੀ ਸੀ ਵੀ ਅਸੀਂ ਖਾਲਸਾ ਏਡ ਦੇ ਰੈਪਰੈਜ਼ੈਂਟੇਟਿਵਸ ਨੂੰ ਤੁਹਾਡੇ ਨਾਲ ਜੋੜੀਏ, ਅਤੇ ਤੁਸੀਂ ਜੇ ਕੁਐਸਚਨਸ ਵੀ ਤੁਸੀਂ ਪੁੱਛਣਾ ਚਾਹੁੰਦੇ ਆ, ਜੇ ਤੁਹਾਨੂੰ ਵੀ ਕੋਈ ਲੱਗਦਾ ਵੀ ਕੁਛ ਸਹੀ ਆ ਜਾਂ ਗਲਤ ਆ, ਤੁਸੀਂ ਸਾਨੂੰ ਫੋਨ ਕਰਕੇ ਦੱਸੋ। ਸੋ ਜੀ, ਔਰ ਇਹਦੇ ਨਾਲ ਹੀ ਮੈਂ ਆਪਣੇ ਲਿਸਨਰਸ ਨੂੰ ਦੱਸ ਦਿਆਂ ਕਿ
ਜਦੋਂ ਸਾਡੇ ਨਾਲ ਰਿਪਰੈਜ਼ੈਂਟੇਟਿਵ ਜੁੜਨਗੇ ਕੁਝ ਹੋਰ ਹੀ 5-10 ਮਿੰਟ ਦੇ ਵਿੱਚ ਉਹ ਸਾਡੇ ਨਾਲ ਜੁੜਨਗੇ ਔਰ ਸਾਰੀ ਇਨਫੋਰਮੇਸ਼ਨ ਅਸੀਂ ਕਾਫੀ ਉਹਨਾਂ ਨੂੰ ਪੁੱਛਾਂਗੇ ਇਨ ਡੀਟੇਲ ਔਰ ਤੁਹਾਡੇ ਨਾਲ ਸ਼ੇਅਰ ਕਰਨਗੇ। ਈਵਨ ਜੋ ਪੰਜਾਬ ਦੇ ਵਿੱਚ ਇਸ ਟਾਈਮ ਖਾਲਸਾ ਏਡ ਦਾ ਜੋ ਰੋਲ ਪਲੇ ਹੋ ਰਿਹਾ ਹੈ, ਜਿਹਨੂੰ ਲੈ ਕੇ ਕਿ ਕਾਫੀ ਇੱਕ ਡਬਲ ਸਟੈਂਡਰਡ ਜਿਹੜਾ ਇੰਡੀਆ ਦੇ ਗੋਦੀ ਮੀਡੀਆ ਨੇ, ਜਿਹੜਾ ਜ਼ੀ ਨਿਊਜ਼ ਨੇ ਔਰ ਕਰਨ ਦੀ ਕੋਸ਼ਿਸ਼ ਕੀਤੀ, ਉਹਦੇ ਬਾਰੇ ਹੋਰ ਡਿਟੇਲਸ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਖਾਲਸਾ ਏਡ ਦਾ ਲੁੱਕ ਆਊਟ ਉਸ ਰਿਗਾਰਡਿੰਗ ਕੀ ਰਿਹਾ, ਉਹਨਾਂ ਨੂੰ ਉਸ ਚੀਜ਼ ਨਾਲ ਕੀ ਅਸਰ ਹੋਇਆ ਜਾਂ ਉਹਦਾ ਉਹਨਾਂ ਨੇ ਕਿਸ ਤਰੀਕੇ ਨਾਲ ਰਿਪਲਾਈ ਦੇਣ ਦੀ ਕੋਸ਼ਿਸ਼ ਕੀਤੀ। ਸੋ ਉਹਦੇ ਬਾਰੇ ਸਾਰੀ ਇਨਫੋਰਮੇਸ਼ਨ ਆਪਾਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਮੈਂ ਫਿਰ ਆਪਣੇ ਲਿਸਨਰਸ ਨੂੰ ਰਿਕੁਐਸਟ ਕਰਦਾ ਵੀ ਸਾਡੇ ਸਟੂਡੀਓ ਦੇ ਨੰਬਰਸ 647 290 1617 6472901617 ਦੇ ਉੱਪਰ ਤੁਸੀਂ ਐਨੀ ਟਾਈਮ ਰੀਚ ਕਰ ਸਕਦੇ ਹੋ। ਤੁਸੀਂ ਡਿਊਰਿੰਗ ਦ ਸ਼ੋਅ ਦੇ ਵਿੱਚ ਵੀ ਤੁਸੀਂ ਜਿਹੜਾ ਆਪਣਾ ਸਾਨੂੰ ਕੋਈ ਵੀ ਸਵਾਲ ਹੋਏ ਉਸ ਨੁਮਾਇੰਦੇ ਲਈ ਜਾਂ ਉਸ ਰਿਪਰੈਜ਼ੈਂਟੇਟਿਵ ਲਈ ਤੁਸੀਂ ਸਾਨੂੰ ਕਾਲ ਕਰਕੇ ਪੁੱਛ ਸਕਦੇ ਹੋ। ਲੇਕਿਨ ਹਲੇ ਜਿਹੜੀਆਂ ਉਹਨਾਂ ਨੂੰ ਅਸੀਂ ਲੈ ਕੇ ਆਵਾਂਗੇ 10 ਮਿੰਟ ਤੱਕ, ਉਨੀ ਦੇਰ ਤੱਕ ਜਿੰਨੀ ਵੀ ਇਨਫੋਰਮੇਸ਼ਨ ਅਸੀਂ ਤੁਹਾਨੂੰ ਉਹਨਾਂ ਦੀ ਦੇਣ ਦੀ ਕੋਸ਼ਿਸ਼ ਕਰਦੇ ਹਾਂ। ਸੋ ਜੈਸਮਿਨ, ਜਿਹੜੇ ਖਾਲਸਾ ਏਡ ਇਹ ਹੋਂਦ ਵਿੱਚ ਆਈ ਜਾਂ ਐਗਜ਼ਿਸਟ ਕਰਦੀ ਪਈ ਹੈ ਸਿੰਸ 1999, ਸੋ ਦੈਟਸ ਬੀਨ ਆਲਮੋਸਟ 21 years or more, 21 ਸਾਲ ਤੋਂ ਉੱਪਰ ਜਿਹੜਾ ਇਹਨਾਂ ਨੂੰ ਆਪਰੇਸ਼ਨ ਜਾਂ ਆਪਰੇਟ ਕਰਦੇ ਹੋ ਗਿਆ ਹੈ। Yeah. And I actually just want to say there's this saying English ਦੇ ਵਿੱਚ ਕਹਿੰਦੇ ਹੁੰਦੇ ਆ ਵੀ not all publicity is bad publicity. So ਇਹ basically ਆਪਣੇ ਲਈ opportunity ਹੈ ਵੀ ਜਿੰਨੇ ਵੀ ਲੋਕ ਖਾਲਸਾ ਏਡ ਦੇ ਨਾਲ ਨਹੀਂ familiar ਸੀ, ਹੁਣ ਉਹ ਹੋ ਸਕਦੇ ਆ। ਕਿੰਨੀ ਵਰਲਡ ਵਾਈਡ ਅਟੈਂਸ਼ਨ ਇਹ ਖਾਲਸਾ ਏਡ ਵਾਲੀ ਨਿਊਜ਼ ਨੂੰ ਮਿਲੀ ਆ। ਸੋ that's going to be our purpose today, is to get you acquainted to the Khalsa Aid programs, their initiatives, all of the great and amazing work that they've been doing around the world, and that's going to be the purpose of this show. ਜੀ ਵੈਲਕਮ ਬੈਕ ਟੂ ਵਿਰਸਾ ਰੇਡੀਓ ਟੋਰਾਂਟੋ। ਸਾਡੇ ਲਿਸਨਰਸ ਦਾ ਬਹੁਤ ਸਵਾਗਤ ਇੱਕ ਵਾਰ ਫੇਰ ਕਰਦੇ ਹਾਂ ਆਪਣੇ ਅੱਜ ਦੇ ਸ਼ੋਅ ਦੇ ਵਿੱਚ, ਅੱਜ ਦੇ ਵਿਚਾਰ ਦੇ ਵਿੱਚ। ਔਰ ਜਿੱਦਾਂ ਕਿ ਅਸੀਂ ਪਹਿਲਾਂ ਦੱਸਿਆ, ਸਾਡੇ ਨਾਲ ਅੱਜ ਸਾਡੇ ਟੀਮ ਮੈਂਬਰ ਜੈਸਮੀਨ ਦੇ ਜੁੜੇ ਨੇ, ਜੋ ਕਿ ਸਾਡੇ ਸੋਸ਼ਲ ਮੀਡੀਆ ਹੈਡ ਨੇ ਔਰ ਕਾਫੀ ਜਿਹੜੀ ਇਹ ਮੀਡੀਆ ਤੋਂ ਜੋ ਵੀ ਖਬਰ ਆਉਂਦੀ ਹੈ ਕਾਫੀ ਸਾਡੇ ਨਾਲ ਸ਼ੇਅਰ ਕਰਦੇ ਨੇ ਸਾਡੇ ਪੇਜਾਂ ਦੇ ਉੱਪਰ, ਔਰ ਕਾਫੀ ਫੀਡਬੈਕ ਸਾਨੂੰ ਉਸ ਰਿਗਾਰਡਿੰਗ ਮਿਲਦਾ ਰਹਿੰਦਾ ਹੈ। ਜੈਸਮੀਨ ਜੀ, ਵੈਲਕਮ ਬੈਕ। ਥੈਂਕ ਯੂ ਮਨਪ੍ਰੀਤ ਜੀ। ਔਰ ਜਿਵੇਂ ਕਿ ਅਸੀਂ ਦੱਸ ਰਹੇ ਸੀ ਆਪਣੇ ਲਿਸਨਰਸ ਨੂੰ, ਅੱਜ ਦਾ ਜਿਹੜਾ ਸਾਡਾ ਸ਼ੋਅ ਹੈ ਸਿੱਧਾ ਤੋਂ ਸਿੱਧਾ ਖਾਲਸਾ ਏਡ ਦੇ ਨਾਲ ਅਸੀਂ ਇੰਟਰਵਿਊ ਕਰਨ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਰੀਸੈਂਟ ਕੁਝ ਦਿਨਾਂ ਦੇ ਵਿੱਚ, ਜੋ ਪਿਛੇ ਦਿਨਾਂ ਦੇ ਵਿੱਚ ਜੋ ਗੋਦੀ ਮੀਡੀਆ ਜ਼ੀ ਨਿਊਜ਼ ਨੇ ਕਾਫੀ ਗਲਤ ਪ੍ਰੋਪੇਗੈਂਡਾ ਕਰਨ ਦੀ ਕੋਸ਼ਿਸ਼ ਕੀਤੀ ਔਰ ਉਹਨਾਂ ਨੂੰ ਡੀਫੇਮ ਕਰਨ ਦੀ ਕੋਸ਼ਿਸ਼ ਕੀਤੀ। ਨਾਲ ਹੀ ਉਹਨਾਂ ਨੂੰ ਇੱਕ ਇਹੋ ਜਿਹੀ ਆਰਗੇਨਾਈਜੇਸ਼ਨ ਨਾਲ ਜੋੜਨ ਦੀ ਜਿਹੜੀ ਉਹਨਾਂ ਦੀ ਉਪਰਾਲਾ ਸੀਗਾ, ਜੋ ਕਿ ਆਪਣੇ ਆਪ ਦੇ ਵਿੱਚ ਹੀ ਫੇਲ ਹੋ ਗਿਆ, ਕਿਉਂਕਿ ਕਾਫੀ ਲੋਕਾਂ ਨੇ ਉਹਨਾਂ ਨੂੰ ਬੋਇਕਾਟ ਕੀਤਾ। ਕਾਫੀ ਜ਼ੀ ਨਿਊਜ਼ ਦੇ ਜਿੰਨੇ ਵੀ ਇੰਟਰਨੈਸ਼ਨਲ ਕੋਈ ਵੀ ਜਿਹੜੇ ਉਹਨਾਂ ਦੇ ਪਲੈਨਡ ਜੋ ਉਹਨਾਂ ਦੇ ਪ੍ਰੋਗਰਾਮ ਸੀਗੇ, ਕਾਫੀ ਜਿਹੜੇ ਨਾਮੀ ਖਾਮੀ ਜਿਹੜੇ ਸਾਡੇ ਪੰਜਾਬ ਦੇ ਵਿੱਚ ਜਾਂ ਅਕ੍ਰੋਸ ਪੰਜਾਬ ਇੰਟਰਨੈਸ਼ਨਲ ਜਿੰਨੇ ਵੀ ਸਾਡੇ ਡਾਇਰੈਕਟਰਸ ਹੋਣ ਜਾਂ ਮਿਊਜ਼ੀਸ਼ੀਅਨਸ ਹੋਣ, ਉਹਨਾਂ ਨੇ ਕਾਫੀ ਬੋਇਕਾਟ ਕੀਤਾ। ਹਾਂਜੀ, just to name a few, like Jazzy B and the Z News's Bhangra program, a lot ਜੀ Bhangra program, celebrities have boycotted that program in support. ਜੀ ਸੋ ਥੋੜਾ ਜਿਹਾ ਲਿਸਨਰਸ ਨੂੰ ਖਾਲਸਾ ਏਡ ਬਾਰੇ ਜਿਹੜਾ ਕਿ ਅਸੀਂ ਸ਼ੇਅਰ ਕਰ ਦਈਏ। ਜੇ ਖਾਲਸਾ ਏਡ ਇੰਟਰਨੈਸ਼ਨਲ ਜਿਹੜੀ ਹੈ ਉਹ ਕਾਫੀ ਡਿਜ਼ਾਸਟਰ ਔਰ ਕਨਫਲਿਕਟ ਜ਼ੋਨਸ ਦੇ ਵਿੱਚ ਪਹੁੰਚ ਕੇ ਜੋ ਆਪਣੀਆਂ ਸੇਵਾਵਾਂ ਨੇ ਉਹ ਨਿਭਾਉਂਦੇ ਨੇ, ਐਂਡ ਦੇ ਪ੍ਰੋਵਾਈਡ ਸਰਵਿਸਿਜ਼ ਐਂਡ ਦੇ ਆਰ ਬੇਸਡ ਇਨ UK ਉਹਨਾਂ ਦਾ ਆਫਿਸ। ਔਰ ਜੋ ਉਹਨਾਂ ਦੇ CEO ਰਵੀ ਸਿੰਘ ਜੀ ਨੇ, ਇਹਨਾਂ ਨੇ 1999 ਦੇ ਵਿੱਚ ਇਹ ਸੰਸਥਾ ਦਾ ਇੱਕ ਨਾਨ ਪ੍ਰੋਫਿਟੇਬਲ ਆਰਗੇਨਾਈਜੇਸ਼ਨ ਦਾ ਜਿਹੜਾ ਇਹਨਾਂ ਨੂੰ ਸਥਾਪਿਤ ਕੀਤਾ, ਔਰ ਇੱਕੋ ਮਕਸਦ ਦੇ ਨਾਲ ਇਹਨੂੰ ਜਿਹੜਾ ਉਹਨਾਂ ਨੇ ਸ਼ੁਰੂ ਕੀਤਾ ਸੀਗਾ ਕਿ ਲੋਕਾਂ ਦੀ ਸੇਵਾ, ਜਿੱਥੇ ਕਿਤੇ ਕੋਈ ਨਹੀਂ ਪਹੁੰਚ ਸਕਦਾ ਉੱਥੇ ਪਹੁੰਚਣ ਦੀ ਇਹਨਾਂ ਦਾ ਇੱਕ ਉਪਰਾਲਾ ਔਰ ਇੱਕ ਕੋਸ਼ਿਸ਼ ਹਮੇਸ਼ਾ ਹੀ ਰਹੀ ਹੈ। ਸੋ ਜੋ ਰੀਸੈਂਟ ਕੰਟਰੋਵਰਸੀ ਜਿਹੜੀ ਜ਼ੀ ਨਿਊਜ਼ ਦੀ ਹੋਈ ਸੀਗੀ, ਖਾਸ ਤੌਰ 'ਤੇ ਜਿਸ ਵੇਲੇ ਖਾਲਸਾ ਏਡ ਆਪਣੀ ਸੇਵਾਵਾਂ ਪੰਜਾਬ ਦੇ ਵਿੱਚ ਨਿਭਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਉਸ ਟਾਈਮ ਇੱਕ ਇਹੋ ਜਿਹਾ ਐਲੀਗੇਸ਼ਨ ਲਾ ਦੇਣਾ ਇੱਕ ਇਹੋ ਜਿਹੀ ਆਰਗੇਨਾਈਜੇਸ਼ਨ ਦੇ ਉੱਪਰ ਜਿਹਨੂੰ ਇੰਟਰਨੈਸ਼ਨਲੀ ਕਾਫੀ ਨਾਮ ਮਿਲਿਆ, ਕਾਫੀ ਇਹਨਾਂ ਨੂੰ ਜਿਹੜਾ ਇਹਨਾਂ ਬਾਰੇ ਜਿਹੜੀ ਕਾਫੀ ਅਵਾਰਡਸ ਮਿਲੇ ਨੇ। ਸੋ ਕਾਫੀ ਕੁਛ ਇਹਨਾਂ ਦੇ ਨਾਮ ਆਲਰੇਡੀ ਹੋ ਚੁੱਕਾ ਹੈ। ਸੋ ਉਸ ਇਹੋ ਜਿਹੀ ਆਰਗੇਨਾਈਜੇਸ਼ਨ ਦੇ ਉੱਪਰ ਇਹੋ ਜਿਹੀ ਐਲੀਗੇਸ਼ਨਸ ਲਾਉਣਾ ਇੱਕ ਆਪਣੇ ਆਪ ਦੇ ਵਿੱਚ ਇੱਕ ਕਾਫੀ ਘਟੀਆ ਮੇਰੇ ਖਿਆਲ 'ਚ ਮੀਡੀਆ ਦਾ ਜੋ ਇੱਕ ਕੋਸ਼ਿਸ਼ ਰਹੀ, ਸਪੈਸ਼ਲੀ ਕਰਕੇ ਬਿਕਾਜ਼ ਇਹ ਪਹਿਲੀ ਵਾਰੀ ਨਹੀਂ ਖਾਲਸਾ ਏਡ ਇੰਡੀਆ ਪਹੁੰਚੀ ਹੈ ਏਡ ਪ੍ਰੋਵਾਈਡ ਕਰਨ ਲਈ। So there's been 3 different times, right, in India in particular that Khalsa-Aid has provided relief. ਤੇ ਉਦੋਂ ਆਪਾਂ ਕਦੇ ਸੁਣਿਆ ਨਹੀਂਗਾ ਵੀ
ਖਾਲਸਾ ਏਡ ਬਾਰੇ ਕੋਈ ਵੀ ਨੈਗੇਟਿਵ ਕਮੈਂਟਸ ਹੈ ਨਾ ਜੀ ਜਿਵੇਂ ਕਿ ਮੁੰਬਈ ਫਲੱਡ ਹੋ ਗਏ 2017 ਦੇ ਵਿੱਚ, ਉਦੋਂ ਖਾਲਸਾ ਏਡ ਨੇ ਆਪਣੇ ਵੋਲੰਟੀਅਰਸ ਜਿਹੜੇ ਉੱਥੇ ਰਿਲੀਫ ਕੈਂਪ ਉਹਨਾਂ ਨੇ ਲਾਏ ਸੀਗੇ। ਈਵਨ ਸਾਈਕਲੋਨ ਜਿਹੜਾ ਫੈਨੀ ਜਿਹੜਾ ਇਨ ਉੜੀਸਾ ਦੇ ਵਿੱਚ 2019 ਦੇ ਵਿੱਚ ਆਇਆ, ਉਹਦੇ ਵਿੱਚ ਵੀ ਲੱਗੇ, ਔਰ 2018 ਦੇ ਵਿੱਚ ਕੇਰਲਾ ਦੇ ਵਿੱਚ ਫੂਡ ਔਰ ਸ਼ੈਲਟਰ ਇਹਨਾਂ ਨੇ ਫਲੱਡ ਵਿਕਟਮਸ ਤੱਕ ਵੀ ਪਹੁੰਚਾਇਆ। ਔਰ ਇਸੇ ਤਰੀਕੇ ਨੂੰ, ਇਸੇ ਹੀ ਜਜ਼ਬੇ ਦੇ ਨਾਲ ਜਿਹੜਾ ਇਸ ਟਾਈਮ ਪੰਜਾਬ ਦੇ ਵਿੱਚ ਕਿਸਾਨ ਹੈ, ਜੋ ਇੱਕ ਸੰਘਰਸ਼ ਜਿਹੜਾ ਸਰਕਾਰ ਦੇ ਨਾਲ ਜਿਹੜਾ ਆਪਣਾ ਕਾਫੀ ਮਹੀਨਿਆਂ ਤੋਂ ਜੋ ਇੱਕ ਜਾਰੀ ਹੈ ਉਹਦੇ ਨਾਲ ਜਿਹੜਾ ਉਹ ਕਿਸਾਨ ਬੈਠੇ ਨੇ, ਉਹਦੇ ਵਿੱਚ ਵੀ ਖਾਲਸਾ ਏਡ ਨੇ ਆਪਣੀ ਜਿਹੜੀ ਸਰਵਿਸਿਜ਼ ਨੇ ਉਹ ਪ੍ਰੋਵਾਈਡ ਕਰਨ ਦੀ ਕੋਸ਼ਿਸ਼ ਕੀਤੀ ਹੈ। ਉੱਥੇ ਇੱਕ ਮਾਲ ਜਿਹੜਾ ਇਹਨਾਂ ਨੇ ਬਣਾਇਆ ਟਿਕਰੀ ਬਾਰਡਰ ਦੇ ਉੱਪਰ, ਔਰ ਦੂਜਾ ਜਿਹੜਾ ਇਹਨਾਂ ਨੇ ਸਿੰਘੂ ਬਾਰਡਰ ਦੇ ਉੱਪਰ ਵੀ ਇੱਕ ਹੋਰ ਸੈਕਿੰਡ ਮਾਲ ਵੀ ਜਿਹੜਾ ਇੱਕ ਹੋਰ ਖੋਲ੍ਹ ਦਿੱਤਾ ਹੈ, ਜਿਹਦੇ ਵਿੱਚ ਕਿ ਫ੍ਰੀ ਲੋਕਾਂ ਨੂੰ ਜੋ ਵੋਲੰਟੀਅਰਸ ਜਾਂ ਉਹਨਾਂ ਨੂੰ ਕੋਈ ਵੀ ਚੀਜ਼ ਦੀ ਲੋੜ ਹੈ ਉਹ ਉਹਨਾਂ ਨੂੰ ਉਸ ਮਾਲ ਤੋਂ ਪ੍ਰੋਵਾਈਡ ਕਰਦੇ ਨੇ, ਉਸ ਸ਼ੈਲਟਰ ਹੋਮ ਤੋਂ ਪ੍ਰੋਵਾਈਡ ਕਰਦੇ ਨੇ। It was definitely an opportunity that Godi Media has taken to attack, I guess use Khalsa-Aid in a way because they are supporting the Kisan Majdoor Ekta movement. ਜੀ ਸੋ ਮੇਰੇ ਖਿਆਲ ਸਾਨੂੰ ਹੁਣ ਉਹਨਾਂ ਨੂੰ ਲੈ ਆਉਣਾ ਚਾਹੀਦਾ ਸ਼ੋਅ ਦੇ ਉੱਪਰ। ਕੀ ਖਿਆਲ ਹੈ ਜੈਸਮੀਨ ਜੀ? ਹਾਂਜੀ, let's do it. ਸਾਡੇ ਨਾਲ ਜਿਹੜੇ ਸਾਡੇ ਸਪੈਸ਼ਲ ਗੈਸਟ ਅੱਜ ਜਿਹੜੇ ਜੁੜ ਚੁੱਕੇ ਨੇ, ਗੁਰਪ੍ਰਤਾਪ, ਸੋ ਉਹ ਸਾਡੇ ਨਾਲ ਅੱਜ ਲਾਈਨ ਤੇ ਨੇ। So Jasmine, please go forward. Hanji, Gurpartap ji, are you there? Hi, it's Jasmine and Manpreet here. How are you? Oh, good. How are you doing? Good. Thanks so much for being on the show today, and Happy New Year to you. Happy New Year to you as well, and all your listeners. Thank you, Gurpratap. Happy New Year to you as well. So, ਤੁਸੀਂ ਵਿਰਸਾ ਰੇਡੀਓ ਟੋਰਾਂਟੋ ਦੇ ਨਾਲ ਅੱਜ ਜੁੜੇ ਹੋ, ਔਰ ਅਸੀਂ ਤੁਹਾਡੀ ਥੋੜੀ ਜੀ ਭੂਮਿਕਾ ਬਣਨਾ ਚਾਹਾਂਗੇ ਸਾਡੇ ਲਿਸਨਰਸ ਨਾਲ, ਐਂਡ ਆਈ ਹੋਪ ਕਿ ਤੁਸੀਂ ਪੰਜਾਬੀ 'ਚ ਵੀ ਕੰਫਰਟੇਬਲ ਹੋ। ਹਾਂਜੀ ਭਾਜੀ, ਪੰਜਾਬੀ ਇੰਗਲਿਸ਼ ਦੋਵੇਂ ਚੱਲਦੀਆਂ। ਠੀਕ ਹੈ ਜੀ। ਸੋ ਅਸੀਂ ਆਪਣੇ ਲਿਸਨਰਸ ਨੂੰ ਦੱਸਿਆ ਅਸੀਂ ਖਾਸ ਤੌਰ 'ਤੇ ਅੱਜ ਖਾਲਸਾ ਏਡ ਨਾਲ ਗੱਲਬਾਤ ਕਰਨੀ ਸੀਗੀ, ਜਿਵੇਂ ਕਿ ਰੀਸੈਂਟ ਜੋ ਵੀ ਹੋਇਆ ਪੰਜਾਬ ਦੇ ਵਿੱਚ, ਜਾਂ ਜੋ ਉੱਥੇ ਗੋਦੀ ਮੀਡੀਆ ਨੇ ਜੋ ਵੀ ਪ੍ਰੋਪੇਗੈਂਡਾ ਕਰਨ ਦੀ ਕੋਸ਼ਿਸ਼ ਕੀਤੀ, ਸੋ ਉਹਦੀ ਡਿਟੇਲ ਦੇ ਵਿੱਚ ਵੀ ਜਾਵਾਂਗੇ, ਐਂਡ ਖਾਲਸਾ ਏਡ ਦੀ ਆਪਰੇਸ਼ਨਸ ਬਾਰੇ ਵੀ ਅਸੀਂ ਕਾਫੀ ਗੱਲਬਾਤ ਤੁਹਾਡੇ ਨਾਲ ਜੋ ਅਸੀਂ ਸਾਡੇ ਆਪਣੇ ਲਿਸਨਰਸ ਨਾਲ ਥੋੜ੍ਹੀ ਸ਼ੇਅਰ ਕਰਨ ਦੀ ਕੋਸ਼ਿਸ਼ ਕਰਾਂਗੇ। ਠੀਕ ਹੈ ਜੀ। ਹਾਂਜੀ, ਸੋ ਗੁਰਪ੍ਰਤਾਪ ਜੀ ਤੁਸੀਂ ਸ਼ੁਰੂ ਕਰੋ ਥੋੜਾ ਜਿਹਾ ਆਪਦੇ ਸਾਡੇ ਲਿਸਨਰਸ ਲਈ, ਤੁਸੀਂ ਆਪਦੀ ਇੰਟਰੋਡਕਸ਼ਨ ਦਿਓ। Tell us a little bit about yourself. Okay, ਠੀਕ ਹੈ ਜੀ। My name is Gurpartap Singh and I'm a volunteer with Khalsa-Aid Canada, ਜਿਹੜੀ ਆਪਣੇ ਇੱਥੇ Khalsa-Aid ਜਿਹੜੀ ਆਪਣੀ ਇੰਟਰਨੈਸ਼ਨਲ ਆਰਗੇਨਾਈਜੇਸ਼ਨ ਹੈਗੀ ਆ, ਉਹਨਾਂ ਦੇ ਜਿਹੜਾ ਕੈਨੇਡੀਅਨ ਚੈਪਟਰ ਹੈਗਾ, ਮੈਂ ਉੱਥੇ ਵੋਲੰਟੀਅਰ ਹੈਗਾ ontario ਦੇ ਵਿੱਚ। ਆਪਾਂ ਵੋਲੰਟੀਅਰਸ ਇੱਥੇ ਕਾਫੀ ਸਾਈਨ ਅਪ ਹੋਏ ਆ ਤੇ ਲੋਕਲ ਮਿਸ਼ਨਸ ਆਪਾਂ ਇੱਥੇ ਕਰੀਦੇ ਆ, ਸੋ ਹੈਵੀਲੀ ਇਨਵੋਲਵਡ ਇਨ ਦੈਟ। ਓਕੇ, ਅਤੇ ਜਿਹੜੇ ਲੋਕਲ ਮਿਸ਼ਨਸ ਆ ਉਹਦੇ ਬਾਰੇ ਤੁਸੀਂ ਸਾਨੂੰ ਕੁਛ ਦੱਸ ਸਕਦੇ ਹੋ, ਲਾਈਕ ਕੰਪੇਅਰਡ ਟੂ UK? ਐਂਡ ਨੋਰਮਲੀ ਖਾਲਸਾ ਏਡ ਬਾਰੇ ਜਦੋਂ ਦੇਖੀਦਾ, ਮੀਡੀਆ 'ਚ ਵੀ ਦੇਖੀਦਾ, ਵੀ ਸੀ ਦ ਬਿਗ ਪ੍ਰੋਜੈਕਟਸ in Syria, in Congo, in Haiti. So when you hear about Khalsa-Aid in Canada, ਤੁਸੀਂ ਥੋੜ੍ਹਾ ਜਿਹਾ I guess differences and similarities ਦੱਸ ਸਕਦੇ ਹੋ ਤੁਹਾਨੂੰ ਇੱਥੋਂ ਦੇ ਮਿਸ਼ਨਸ ਦੇ and the ones in the UK? Yeah, definitely. ਜੇ ਆਪਣੀ ਸਿਮਿਲੈਰਿਟੀ ਦੀ ਗੱਲ ਕਰਦੇ ਹਾਂ, ਸੋ ਜਿਹੜੇ ਇੰਟਰਨੈਸ਼ਨਲ ਮਿਸ਼ਨਸ ਅਸੀਂ ਦੇਖਦੇ ਹਾਂ ਤੇ ਜਿਹੜੇ ਕੰਟਰੀਜ਼ ਮੈਂਸ਼ਨ ਕੀਤੀਆਂ, ਉੱਥੇ ਆਪਣੇ ਕੈਨੇਡਾ ਤੋਂ ਵੀ ਵੋਲੰਟੀਅਰਸ ਪਾਰਟੀਸਿਪੇਟ ਕਰਦੇ ਆ, ਜਿੱਦਾਂ 1-2 ਨੌਜਵਾਨ ਜਾਂ ਕੁੜੀਆਂ ਇੱਥੋਂ ਹੈਗੇ ਆ, ਉਹ ਵੀ ਇਹ ਮਿਸ਼ਨ 'ਚ ਪਾਰਟੀਸਿਪੇਟ ਕਰਦੇ ਹੈਗੇ ਆ। ਜਿਹੜੇ ਆਪਣੇ ਲੋਕਲੀ ਤੁਸੀਂ ਕਹਿ ਸਕਦੇ ਆ, ਜਿੱਦਾਂ ਕਹਿ ਲਓ ਵਿੰਟਰ ਤੋਂ ਬਾਅਦ ਜਦੋਂ ਸਪਰਿੰਗ ਟਾਈਮ ਦੇ ਵਿੱਚ ਕਈ ਥਾਂ ਇੱਥੇ ਹੈਗੇ ਆ ਜਿੱਥੇ ਫਲੱਡਸ ਆਉਂਦੇ ਆ, ਮੌਂਟਰੀਅਲ ਦੇ ਵਿੱਚ, ਆਟਾਵਾ ਦੇ ਵਿੱਚ, ਉੱਥੇ ਸੇਵਾ ਨਿਭਾਉਂਦੇ ਆ ਜੀ। ਕਈ ਪ੍ਰੋਗਰਾਮਸ ਹੈਗੇ ਆ ਜਿੱਥੇ ਆਪਾਂ ਜਿਹੜੇ ਇੱਥੇ ਵੂਮੈਨਸ ਸ਼ੈਲਟਰ ਹੈਗੇ ਆ, ਮੈਨਸ ਸ਼ੈਲਟਰ ਹੈਗੇ ਆ, ਉਹਨਾਂ ਨੂੰ ਕਈ ਚੀਜ਼ਾਂ ਦੀ ਲੋੜ ਹੁੰਦੀ ਆ, ਆਪਾਂ ਉਹ ਪ੍ਰੋਵਾਈਡ ਕਰਦੇ ਆ। ਸਭ ਤੋਂ ਰੀਸੈਂਟਲੀ ਹੁਣ ਕੋਵਿਡ ਦਾ ਕਰਕੇ ਮਾਰਚ ਤੋਂ ਜਦੋਂ ਪਹਿਲਾ ਲੋਕਡਾਊਨ ਸਟਾਰਟ ਹੋਇਆ ਸੀ ontario ਦੇ ਵਿੱਚ, all across Canada actually ਆਪਾਂ food delivery and pickup ਦਾ start ਕੀਤਾ ਸੀਗਾ। So it's not food, it's groceries, it's raw food. Okay. So ਆਪਾਂ ਇਹ provide ਕਰਦੇ ਸੀਗੇ ਕਿਉਂ ਜਦੋਂ pandemic start ਹੋਇਆ ਸੀਗਾ, ਲੋਕਾਂ ਦੇ ਵਿੱਚ ਕਾਫੀ fear ਸੀਗਾ, unaffordability ਵੀ ਇੱਕ factor ਸੀਗੀ। ਲੋਕੀ ਸਟੋਰਸ 'ਚ ਜਾਣ ਤੋਂ ਥੋੜ੍ਹੇ ਡਰਦੇ ਸੀ, ਸਪੈਸ਼ਲੀ ਜਿਹੜੇ ਆਪਣੇ ਸੀਨੀਅਰਸ ਹੈਗੇ ਆ, ਜਾਂ ਕਹਿ ਲਓ ਜਿਹਨਾਂ ਨੂੰ ਹੋਰ ਕੋਈ ਫਾਈਨੈਂਸ਼ੀਅਲ ਬਰਡਨਸ ਹੈਗੇ ਆ ਔਰ ਐਨੀ ਹੈਲਥ ਰਿਲੇਟਡ ਕੰਸਰਨਸ, ਉਹ ਸਟੋਰਸ 'ਚ ਜਾ ਕੇ ਸਮਾਨ ਨਹੀਂ ਖਰੀਦ ਸਕਦੇ ਸੀਗੇ। ਸੋ ਆਪਾਂ ਮਾਰਚ ਦਾ ਸਟਾਰਟ ਕੀਤਾ ਹੋਇਆ, ਹਜੇ ਵੀ ਚੱਲ ਰਹੀ ਹੈ ਇਹ ਸੇਵਾ। ਆਪਾਂ ਹਰ ਇੱਕ ਲੋਕੇਸ਼ਨ ਲਾਈਕ ਆਲਮੋਸਟ ਐਵਰੀ ਪ੍ਰੋਵਿੰਸ ਦੇ ਵਿੱਚ ਕੰਮ ਚੱਲ ਰਿਹਾ ਹੈਗਾ, ਤੇ ontario ਦੇ ਵਿੱਚ ਖਾਸ ਕਰ ਸਭ ਤੋਂ ਵੱਡੇ ਸਕੇਲ ਤੇ ਇਹ ਕੰਮ ਚੱਲਦਾ ਹੈ ਕਿ ਜੇ ਕਿਸੇ ਨੂੰ ਵੀ ਲੋੜ ਹੈਗੀ ਆ ਫੂਡ ਦੀ ਜਾਂ ਹੋਰ ਵੀ ਕੋਈ, ਜੇ ਕੋਈ ਆਪਾਂ ਤੁਹਾਨੂੰ ਕੋਈ ਰਿਸੋਰਸ ਪ੍ਰੋਵਾਈਡ ਕਰ ਸਕਦੇ ਹਾਂ,
ਸਾਨੂੰ ਤੁਸੀਂ ਕੰਟੈਕਟ ਕਰ ਸਕਦੇ ਆ ਤੁਹਾਨੂੰ ਆਪਾਂ ਦੱਸ ਦਾਂਗੇ ਕਿੱਥੇ ਤੁਸੀਂ ਆ ਕੇ ਪਿਕਅਪ ਕਰ ਸਕਦੇ ਹੈਗੇ ਸਾਡੇ ਕੋਲ ਜਾਂ ਆਪਾਂ ਤੁਹਾਨੂੰ ਆ ਕੇ ਡਿਲੀਵਰ ਕਰ ਸਕਦੇ ਹੈਗੇ ਆ ਸੋ ਇਹ ਸੇਵਾ ਮਾਰਚ ਤੋਂ ਚੱਲਦੀ ਹੈਗੀ ਆ ਇਹਦੀ ਲਾਈਕ ਜੇ ਤੁਸੀਂ ਕੁਆਂਟੀਟੀ ਦੇ ਹਿਸਾਬ ਨਾਲ ਪੁੱਛੋਗੇ it's a large quantity like tens and tens and tens of thousands of pounds of food and food, water and other like baby products, things like that we've been distributing across Canada. And we've been providing that aid outside as well. Again, like going back to the similarities, like we've sent aid from here, like a container full of food, of water purifying kits, hygiene kits from here to Yemen because Yemen is still going through the worst refugee crisis. So ਜਿੱਥੇ ਵੀ ਲੋੜ ਹੈਗੀ ਆ ਜਿੱਥੇ ਵੀ ਆਪਾਂ ਦੇਖ ਸਕਦੇ ਹਾਂ ਕਿ Canadians participate ਕਰ ਸਕਦੇ ਆ globally Canada ਹਮੇਸ਼ਾ ਇੱਕ ਪਾਰਟ ਨਿਭਾਉਂਦਾ ਹੈਗਾ ਆ ਦੂਜੀ ਕੰਟਰੀਜ਼ ਦੇ ਵਿੱਚ ਹੈਲਪ ਕਰਨ ਲਈ ਸੋ ਇਹ ਇੱਕ Canadian spirit ਵੀ ਹੈਗੀ ਆ ਜਿਹੜੀ ਖਾਲਸਾ ਏਡ ਇੱਥੇ ਜਦੋਂ ਆਪਰੇਟ ਕਰਦੀ ਆ ਕਾਫੀ ਲੋਕੀ ਸਾਡੀ ਸਪੋਰਟ ਕਰਦੇ ਹੈਗੇ ਅਤੇ that's how we're able to operate. ਜੀ ਗੁਰਪ੍ਰਤਾਪ ਦੇਖੋ ਇਹ ਬਹੁਤ ਵੱਡਮੁੱਲੀ ਜਿਹੜੀ ਇਨਫੋਰਮੇਸ਼ਨ ਤੁਸੀਂ ਸਾਡੇ ਲਿਸਨਰਸ ਨਾਲ ਸ਼ੇਅਰ ਕਰ ਰਹੇ ਹੋ ਔਰ ਤੁਹਾਡਾ ਅਗੇਨ ਬਹੁਤ ਬਹੁਤ ਥੈਂਕ ਯੂ ਹੈ ਤੁਸੀਂ ਸਾਡੇ ਨਾਲ ਜੁੜੇ ਹੋ ਮੈਂ ਥੋੜ੍ਹਾ ਜਿਹਾ ਪੁੱਛਣਾ ਚਾਹੂੰਗਾ ਗੁਰਪ੍ਰਤਾਪ ਜੀ ਤੁਸੀਂ ਇਸ ਨਾਨ ਪ੍ਰੋਫਿਟ ਆਰਗੇਨਾਈਜੇਸ਼ਨ ਨਾਲ ਕਦੋਂ ਜੁੜੇ ਇੱਥੇ ਜਦੋਂ ਆਪਣਾ ਕੈਨੇਡੀਅਨ ਚੈਪਟਰ ਸਟਾਰਟ ਹੋਇਆ I think early 2018 ਦੇ ਵਿੱਚ late 2017 ਦੇ ਵਿੱਚ ਸਟਾਰਟ ਹੋਇਆ ਸੀਗਾ ਸੋ ਮੈਂ early 2018 ਤੋਂ ਇੱਥੇ ਉਦੋਂ ਦਾ ਸਟਾਰਟ ਹੋਇਆ ਲੇਕਿਨ ਇੱਥੋਂ ਕੈਨੇਡਾ ਦੇ ਵਿੱਚੋਂ ਵੋਲੰਟੀਅਰਸ ਪਹਿਲਾਂ ਦੇ ਵੀ ਮਿਸ਼ਨਸ ਤੇ ਗਏ ਹੋਏ ਆ 2018 ਤੋਂ ਪਹਿਲਾਂ before we had an official chapter here ਲੇਕਿਨ officially ਕੈਨੇਡਾ ਦੇ ਵਿੱਚ starting in 2018 ਉਦੋਂ ਤੋਂ ਇਨਵੋਲਵਡ ਹੋਏ ਹੈਗੇ ਆ ਜਿੱਥੇ ਵੀ ਸੇਵਾ ਮਿਲਦੀ ਹੈ happy to do it. So Gurpartap, मैं actually थोड़े यही responses ਦੇ ਵਿੱਚੋਂ ਪੁੱਛਣਾ ਚਾਹੁੰਦੀ ਹਾਂ ਵੀ it's ਕਾਫੀ complex ਹੈ ਜਿਵੇਂ ਤੁਸੀਂ ਦੱਸਿਆ ਵੀ ਥੋੜੇ you know you do containers from here to Yemen and then all around Canada as well. Can you tell us the structure of the organization? How does such a complex like volunteer mission get executed? Like what are the different I guess positions involved and how do you coordinate amongst everybody in Canada as well with your other volunteers? Okay, definitely. And to be frankly honest, is the most honest answer I can give you is ਜਿਹੜੇ ਸਾਡੇ operations ਹੈਗੇ ਆ definitely they're complex. They're very difficult to execute, organize, plan ahead of time, and you know have backup plans in case things go wrong. ਜਿੱਦਾਂ ਤੁਸੀਂ ਇੰਡੀਆ 'ਚ ਦੇਖ ਲਓ ਹੁਣ ਕਿਤੇ ਵੱਡੇ ਸਕੇਲ ਦੇ ਉੱਤੇ ਪ੍ਰੋਗਰਾਮ ਚੱਲ ਰਿਹਾ ਹੈਗਾ it's not at all easy to organize something like this. But there is no complexity in our structure and I don't know what you can credit this to, whether it's the spirit of our community or it's just that we haven't complicated these things for people. So in Canada the official structure is that ਸਾਡੇ ਪਾਸ ਇੱਕ ਕੈਨੇਡਾ ਦੇ ਡਾਇਰੈਕਟਰ ਹੈਗੇ ਆ ਜਤਿੰਦਰ ਸਿੰਘ ਉਹ ਵਿਕਟੋਰੀਆ BC ਦੇ ਵਿੱਚ ਹੈਗੇ ਆ so that's our official address as well. So ਉਹ ਕੈਨੇਡਾ ਦੇ ਡਾਇਰੈਕਟਰ ਹੈਗੇ ਆ everybody else in the entire organization has the same title. We're all volunteers, and even him as a director, he's a volunteer. So it's a complete volunteer-based organization. We communicate through different channels. Like sometimes we're using WhatsApp, we're on Slack, we're texting, calling, Zoom calls, all of that. It's to the outsider, it might sometimes look very organized. On the inside, sometimes we feel we are unorganized, but ਜਦੋਂ ਲੋੜ ਪੈਂਦੀ ਆ ਇੱਥੇ like most important ਚੀਜ਼ ਇੱਥੇ ਇਹ ਹੈਗੀ ਆ ਕਿ resource ਤਾਂ ਮਿਲਦੇ ਆ right community ਸਾਨੂੰ ਹਮੇਸ਼ਾ donate ਕਰਦੀ ਆ support ਕਰਦੀ ਆ but the best resource that we have is volunteers. ਜਿਹੜਾ volunteer spirit ਹੈਗਾ ਲੋਕਾਂ ਦੇ ਵਿੱਚ that ensures that we're on top of everything. When we're organizing things, it makes things move quicker because if we go through a complex organization ਜਿੱਥੇ ਇੱਕ ਬਹੁਤ ਵੱਡਾ reporting structure ਹੈਗਾ you're emailing back and forth and all of that, everyone's working on these jobs and they're looking out for their best interest and the organization's best interest. ਆਪਣੇ ਇੱਥੇ all the volunteers only look out for the best interest of the people that we serve, not the organization, not our people, not ourselves. So ਜਦੋਂ ਇੰਨੇ ਲੋਕੀ ਤਾਂ ਇਕੱਠੇ ਹੁੰਦੇ ਆ ਇੱਕ ਗੋਲ ਮਾਈਂਡ 'ਚ ਹੈਗਾ ਕਿ ਆਪਾਂ ਲੋਕਾਂ ਦੀ ਸੇਵਾ ਕਰਨੀ ਆ ਜਿੱਦਾਂ ਕਹਿ ਲਓ ਗੁਰਦੁਆਰਾ ਸਾਹਿਬ ਦੇ ਵਿੱਚ ਹੁਣ ਲੰਗਰ ਦੀ ਸੇਵਾ ਹੁੰਦੀ ਆ ਉੱਥੇ ਕੋਈ ਆਰਗੇਨਾਈਜੇਸ਼ਨ ਸਟਰਕਚਰ ਨਹੀਂ ਹੁੰਦਾ ਰਾਈਟ one guy is cooking the food and he's preparing all the food but ਬਾਹਰੋਂ ਵੀ ਲੋਕੀ ਆ ਕੇ ਲੰਗਰ ਦੀ ਸੇਵਾ 'ਚ ਜੁਆਇਨ ਕਰਦੇ ਆ ਰੋਜ਼ ਦੇ ਸੇਵਾਦਾਰ ਵੀ ਉੱਥੇ ਰੋਜ਼ ਸੇਵਾ ਕਰਦੇ ਆ and it's all organized just
just because of the volunteer spirit of people. ਹਾਂਜੀ ਤੇ ਤੁਹਾਡੇ ਜਿਹੜੇ volunteers ਜਿੱਥੋਂ ਵੀ ਆਉਂਦੇ ਆ ਉਹਨਾਂ ਦਾ ਟ੍ਰੇਨਿੰਗ ਪ੍ਰੋਸੈਸ ਕੀ ਹੈ if they're providing relief in disaster stricken areas such as in earthquake areas, do you have prerequisites? Do they need to have their CPR? Do you train them for that and give them those designations? Yeah, so depending on what we're doing, we would decide on if a volunteer is fit to do something or not. Jada apni local seva jehdi hai like COVID-19 relief jehda sada chaldan diya hai, anybody can participate. Anybody can become a volunteer as long as they're committed to this. We do train them on, the COVID-19 protocols, some internal protocols that we've set up to ensure everybody's health and safety. We give them that basic training and they're able to do that. For somebody that has to, let's say, go to Lebanon, has to go to Yemen, has to go to, disaster countries, they do need training. They need a bit more advanced training. And usually, like as you've gained experience through volunteering with Khalsa-Aid, like you've been with us for a couple of years, you've been on different missions, you've shown your capability that you could be responsible when you're going internationally, one representing Khalsa-Aid, but you can also be responsible for your own health and safety. So we can't have, like, let's say somebody very excited, very passionate to help out people says, I want to join Khalsa-Aid and can you send me to Lebanon, right? And now they're gone to Lebanon and now they're scared for their life. They can't help out people there. Things are going wrong. They're freaking out. It would be hard for us to bring that person back. And like, you can just imagine, like, it gets chaotic. So of course that doesn't happen. So more like as you get experienced in this volunteer work, the more opportunities you would get to go on something that's a bit more complex. You just get trained to do that along the way. But definitely, like, anybody likes to volunteer can always volunteer with us. Locally, we're doing so many things that don't require the skill, like advanced skills. It just requires your spirit of volunteerism. ਜੀ ਗੁਰਪ੍ਰਤਾਪ, ਨਾਲ ਹੀ ਮੈਂ ਐਡ ਵੀ ਕਰਦੇ ਹਾਂ। ਦੇਖੋ ਜਿਵੇਂ ਤੁਸੀਂ ਮੈਂਸ਼ਨ ਕਰ ਰਹੇ ਵੋਲੰਟੀਅਰਸ ਦਾ, ਜਦੋਂ ਇੰਨੀ ਵੱਡੀ ਇੱਕ ਆਰਗੇਨਾਈਜੇਸ਼ਨ ਰਨ ਕਰਦੀ ਹੈ, ਮੇਰੇ ਖਿਆਲ ਜਦੋਂ ਤੱਕ ਉਹਨਾਂ ਦੇ ਆਪਣੇ ਆਰਗੇਨਾਈਜ਼ ਜਿਹੜੇ ਵੋਲੰਟੀਅਰਸ ਨੇ ਉਹੀ ਸੇਫ ਅਤੇ ਉਹੀ ਇੱਕ ਪਰਫੋਰਮ ਕਰਨ ਦੀ ਇੱਕ ਕੈਪੇਬਿਲਿਟੀ 'ਚ ਨਹੀਂ ਹੋਣਗੇ ਮੇਰੇ ਖਿਆਲ 'ਚ, ਜਾਂ ਜਿਵੇਂ ਕਿਤੇ ਉਹ ਜਾਂਦੇ ਆਪ ਹੀ ਸਿੱਖ ਹੋ ਜਾਂਦੇ ਆ, ਜਾਂ ਉਹ ਟਾਸਕ ਨੂੰ ਪ੍ਰੋਪਰਲੀ ਪਰਫੋਰਮ ਨਹੀਂ ਕਰ ਪਾਉਂਦੇ, ਅਤੇ ਮੇਰੇ ਖਿਆਲ 'ਚ ਫਿਰ ਉਹਨਾਂ ਦਾ ਉੱਥੇ ਜਾਣ ਦਾ ਜਿਹੜਾ ਇੱਕ ਮਕਸਦ ਜਿਹੜਾ ਉਹ ਕਾਫੀ ਥੋੜ੍ਹਾ ਜਿਹਾ ਘੱਟ ਜਾਂਦਾ ਹੈ। ਸੋ ਆਈ ਅੰਡਰਸਟੈਂਡ ਕਿ ਵੀ ਤੁਹਾਨੂੰ ਵੋਲੰਟੀਅਰਸ ਵੀ ਜਿਹੜੇ ਇੱਦਾਂ ਦੇ ਇੱਕ ਰਿਗਰਸ ਜਿਹੜੀ ਆਰਗੇਨਾਈਜੇਸ਼ਨ ਦੇ ਵਿੱਚ ਹੋਣਗੇ ਜੁਆਇਨ ਕਰਾਉਣੇ ਪੈਣਗੇ, ਜਿੱਦਾਂ ਜਿਹੜੇ ਤੁਸੀਂ ਕਰਾਉਂਦੇ ਹੋ ਉਹਨਾਂ ਦੀ ਵੀ ਇੱਕ ਫਾਰਮੈਟ ਹੋਏਗਾ ਮੇਰੇ ਹਿਸਾਬ ਨਾਲ। ਕੋਈ ਟੈਸਟ ਦੇ ਥਰੂ ਜਾਂਦੇ ਆ ਜਾਂ ਕਿਸੇ ਥਰੂ ਉਹ ਦੇਖਦੇ ਆ ਵੀ ਕਿੰਨੀ ਕੈਪੇਬਿਲਿਟੀ ਇੱਕ ਬੰਦੇ ਦੇ ਵਿੱਚ ਜਾਂ ਇੱਕ ਫੀਮੇਲ ਦੇ ਵਿੱਚ, ਜਾਂ ਉਹ ਇਹ ਦੇਖਦੇ ਨੇ ਵੀ ਕੋਈ ਵੀ ਟਾਸਕ ਕਿਤੇ ਦਾ ਵੀ ਹੋਏ, ਕਿਸੇ ਵਰਲਡ ਦੇ ਕਿਸੇ ਵੀ ਇੱਕ ਤੀਜੇ ਕਾਰਨਰ 'ਚ ਕਿਤੇ ਵੀ ਹੋ ਸਕਦਾ ਹੈ ਕਿ ਵੀ ਉਹਨੂੰ ਉਹ ਸਕਸੈਸਫੁਲੀ ਪਰਫੋਰਮ ਕਰ ਸਕਣਗੇ, ਜਾਂ ਉਹਦੀ ਨੌਲੇਜ ਉਹਨਾਂ ਕੋਲ ਹੁੰਦੀ ਕੁਛ ਇੱਦਾਂ ਦੀ ਇੰਟਰਨਲੀ ਕੁਛ ਉਹਨਾਂ ਨੂੰ ਗਾਈਡੈਂਸ ਜਾਂ ਕੋਈ ਇੱਦਾਂ ਦਾ ਕੁਛ ਪ੍ਰੋਵਾਈਡ ਕੀਤੀ ਜਾਂਦੀ ਇਨਫੋਰਮੇਸ਼ਨ, ਜਾਂ ਕਿੱਦਾਂ ਹੁੰਦਾ ਉਹਨਾਂ ਦਾ? ਹਾਂਜੀ, ਨਹੀਂ ਡੈਫੀਨਿਟਲੀ ਭਾਜੀ, ਇੰਟਰਨਲੀ ਜਿਹੜੇ ਸਾਡੇ ਜਿੱਦਾਂ ਹੁਣ ਕਹਿ ਲਓ ਖਾਲਸਾ-ਏਡ ਕੈਨੇਡਾ ਤੋਂ ਵੋਲੰਟੀਅਰ ਜਾਣੇ ਹੈਗੇ ਆ, ਸੋ ਆਪਣੇ ਜਿਹੜੇ ਕੈਨੇਡਾ ਦੇ ਡਾਇਰੈਕਟਰ ਜਤਿੰਦਰ ਸਿੰਘ ਹੈਗੇ ਆ, ਉਹ ਇਹ ਸਾਰੀ ਚੀਜ਼ ਨੂੰ ਅਸੈਸ ਕਰਦੇ। ਉਹਨਾਂ ਨੇ ਅਸੈਸ ਕਰਨਾ, ਇਹ ਉਹਨਾਂ ਦੀ ਰਿਸਪੋਂਸਿਬਿਲਿਟੀ ਹੈਗੀ ਹੈ ਕਿ ਜਿਹੜੇ ਵੋਲੰਟੀਅਰਸ ਨੂੰ ਹੁਣ ਆਪਾਂ ਜੇ ਇੰਟਰਨੈਸ਼ਨਲੀ ਭੇਜਣਾ ਹੈਗਾ, ਉਹਨਾਂ ਨੇ ਅਸੈਸ ਕਰਨਾ is he or she ready to go outside and volunteer, be able to travel outside. If they don't have training, what kind of training they need to do that. ਜੇ ਉਹ ready ਨਹੀਂ ਹੈਗੇ, so obviously ਆਪਾਂ ਇੱਥੋਂ ਜਿੱਦਾਂ ਧੱਕੇ ਨਾਲ ਨਹੀਂ ਕਿਸੇ ਨੂੰ ਭੇਜਣਾ, right? So we're not going to put any untrained people outside. So all responsibility, that's why Canada the director hon hai, so he's going to look at all of those aspects of recruiting volunteers internationally. Good. ठीक है जी. Gurpartap, I also, again, on the volunteer topic, I wanted to ask, काफ़ी NGOs ਦੇ ਨਾਲ ਕਈ ਲੋਕਾਂ ਨੇ careers ਬਣਾਏ ਹੋਏ ਆ, so we have a lot of young listeners and I think they're going to be very interested in knowing how they can volunteer for Khalsa-Aid, especially on all the media attention that you guys have gotten. I think everyone's minds are sort of running and they are realizing what a great organization, how can we be a part of it. But you said that thode volunteers across the globe and across Canada, sirf volunteers, is it safe to say that means that these are unpaid positions, or is there also a career succession plan as well? No, these are unpaid positions. We're 100% volunteer organization, and I think we've stuck to that because that's helped us get
the amount of trust that the public has in us is that every time they're donating, they know that, at least 99 cents on the dollar are actually going to the cost. We don't have a huge operating cost. So we don't have any of that formal structure where we're hiring people. The entire organization that we have here in Canada is all volunteer-based. So definitely, if anybody's interested to volunteer with us, they can reach out either to our social media channels. It's at Khalsa-Aid CA across Facebook, Twitter, and Instagram. Best way I would say would be probably email us. Our email is office.canada@khalsaaid.org. So if you email us there, say you're interested in volunteering, and give us some information about yourself, how to get in touch with you, and then we can make sure you're part of this. ਹਾਂਜੀ ਤੇ ਇਨਫੋਰਮੇਸ਼ਨ ਅਸੀਂ ਆਪਣੇ ਸੋਸ਼ਲ ਮੀਡੀਆ ਚੈਨਲਸ ਤੇ ਵੀ ਅਵੇਲੇਬਲ ਕਰ ਦਾਂਗੇ ਆਪਣੇ ਲਿਸਨਰਸ ਲਈ ਜਿਹੜੇ ਵੀ ਇੰਟਰਸਟਿਡ ਹੈਗੇ ਨੇ so you can check our Facebook and our Instagram for more details and I think you brought up a good point when you talked about overhead costs because I think funding transparency is very big within community to ensure trust. Especially, I think because of the Z News, maybe it's more evident that there needs to be lots of transparency. So you said that you do have a low overhead cost, and I think you said 99 cents of every dollar goes towards actual programs. Yeah, that's. I would say that that would be that's my approximation. Like just saying because saying 100% would be kind of false because obviously there would be costs involved. So I would say the closest we are is like getting 99 cents on every dollar or donation that we get. Right. And my reason to highlight that actually was because I know American Red Cross, who's again a widely known international organization, they are they're applauded on the fact that they also have a low overhead cost and 5% of their total overhead only, and again 91 cents to every dollar goes on their actual program. So in comparison to Khalsa-Aid, I think that's great that you guys do that. Definitely. And again, like we're registered as a non-for-profit in Canada. Right. We're going through a process to get our charitable status, and once you have that just adds an extra layer of transparency and accountability to us. Okay, and where would you say thodi funding zyada to zyada kinna kol aundi hai, apni sangat to aundi hai ja government funding vi aundi hai, or can you explain a little bit of how majority of the funding is gathered? 100% of the funding comes from the community, from across Canada, and not just the Sikh community, from every community, from every Canadian, non-Canadian across Canada, we get our funding. We don't get any funding from the government, and it's not that we're not eligible to get funding, it's that we don't see it necessary for us right now at this stage to get government funding. Like there's been times where the government has, different levels of government has always come up to us and said, hey, why don't you apply for this funding? Let's get it going. But we feel like we just want to stay more and more of a grassroots built organization. And that's why 100% of our funding right now is coming only from the community. ਤੇ ਗੁਰਪ੍ਰਤਾਪ ਜੇ ਮੈਂ ਥੋੜ੍ਹਾ ਜਿਹੀ ਤੁਹਾਡੀ ਇਹਦੇ ਵਿੱਚ ਕਿਉਂਕਿ ਸਾਡੇ ਕਾਲਰਸ ਕਾਫੀ ਕਾਲ ਕਰ ਰਹੇ ਨੇ ਨਾਲ ਹਾਂਜੀ ਸੋ ਆਈ ਹੋਪ ਕਿ ਜੇ ਉਹਨਾਂ ਦਾ ਕੋਈ ਵੀ ਸਵਾਲ ਹੋਏ ਜੇ ਕੁਝ ਕੁਐਸਚਨਸ ਹੋਣ ਜੇ ਕੁਝ ਪੁੱਛਣਾ ਚਾਹਣ ਜਾਂ ਕੋਈ ਮੈਸੇਜ ਪਾਸ ਔਨ ਕਰਨਾ ਚਾਹਣ ਆਈ ਥਿੰਕ ਇਟਸ ਫਾਈਨ ਰਾਈਟ ਵੀ ਕੈਨ ਟੇਕ ਕਾਲਸ ਇਨ ਜ਼ਰੂਰ ਜੀ ਸਦਕੇ ਜੀ ਸੋ ਮੈਂ ਆਪਣੇ ਕਾਲਰਸ ਨੂੰ ਰਿਕੁਐਸਟ ਕਰੂੰਗਾ ਕਿ ਜੋ ਵੀ ਮੈਨੂੰ ਕਾਫੀ ਦੇਰ ਤੋਂ ਕਾਫੀ ਕਾਲਸ ਆ ਰਹੀਆਂ ਸੀਗੀਆਂ ਔਰ ਮੈਂ ਆਨਸਰ ਨਹੀਂ ਕੀਤੀਆਂ ਸੋ ਇਨ ਕੇਸ ਜੇ ਤੁਹਾਡਾ ਕੋਈ ਵੀ ਸਵਾਲ ਹੈ ਜਾਂ ਤੁਸੀਂ ਕੋਈ ਮੈਸੇਜ ਪਾਸ ਔਨ ਕਰਨਾ ਚਾਹੁੰਦੇ ਜਾਂ ਗੁਰਪ੍ਰਤਾਪ ਲਈ ਤੁਹਾਡੇ ਲਈ ਕੋਈ ਵੀ ਖਾਲਸਾ ਏਡ ਲਈ ਕੋਈ ਵੀ ਮੈਸੇਜ ਜਾਂ ਸੰਦੇਸ਼ ਜਾਂ ਕੋਈ ਕੁਐਸਚਨ ਹੈ ਤੁਸੀਂ ਪਲੀਜ਼ ਫੀਲ ਫਰੀ ਟੂ ਕਾਲ ਅਸ ਔਨ 6472901617 647 290 1617 ਦੇ ਉੱਪਰ ਤੁਸੀਂ ਕਾਲ ਕਰ ਸਕਦੇ ਹੋ ਗੁਰਪ੍ਰਤਾਪ ਅਸੀਂ ਹੋਰ ਕਾਫੀ ਕੁਐਸਚਨਸ ਤੁਹਾਡੇ ਲਈ ਲਾਈਨ ਅਪ ਕੀਤੇ ਨੇ ਕਾਫੀ ਕੁਝ ਅਸੀਂ ਆਪਦੇ ਲਿਸਨਰਸ ਤੱਕ ਜਿਹੜੀ ਇਨਫੋਰਮੇਸ਼ਨ ਪਹੁੰਚਾਉਣੀ ਹੈ ਸੋ ਮੈਂ ਤੁਹਾਡਾ ਥੋੜ੍ਹਾ ਜਿਹਾ ਜਿਹੜਾ ਹੁਣ ਧਿਆਨ ਜਿਹੜਾ ਥੋੜ੍ਹਾ ਜਿਹਾ ਆਪਾਂ ਜੇ ਇੰਡੀਆ ਵੱਲ ਨੂੰ ਲੈ ਕੇ ਜਾਈਏ ਔਰ ਜਿੰਨੀ ਕੁ ਵੀ ਤੁਹਾਨੂੰ ਨੌਲੇਜ ਹੈਗੀ ਉਸ ਬਾਰੇ ਜੇ ਤੁਸੀਂ ਇਨਫੋਰਮੇਸ਼ਨ ਆਪਣੀ ਜੇ ਸ਼ੇਅਰ ਕਰਨਾ ਚਾਹੋ ਸੋ ਸਾਨੂੰ ਸਾਰਿਆਂ ਨੂੰ ਪਤਾ ਵੀ ਖਾਲਸਾ ਏਡ ਨੇ ਕਾਫੀ ਡੈਸਪਰੇਟਲੀ ਰਿਲੀਫ ਜਿਹੜੇ ਨੀਡਡ ਜਿਹੜੇ ਰਿਲੀਫ ਨੇ ਵਿਦਆਊਟ ਐਨੀ ਹਰਾਸਮੈਂਟ ਜਾਂ ਉਹਨਾਂ ਦੀ ਇੰਟੈਗ੍ਰਿਟੀ ਨੂੰ ਕੁਐਸਚਨ ਜਿਹੜਾ ਕਦੇ ਵੀ ਅਰਾਈਜ਼ ਜਾਂ ਰੇਜ਼ ਕਦੀ ਪਹਿਲਾਂ ਹੋਇਆ ਨਹੀਂ ਜਿੱਦਾਂ ਕਿ ਮੁੰਬਈ ਫਲੱਡਸ ਦੇਖ ਲਈਏ ਮੁੰਬਈ ਦੇ ਵਿੱਚ 2017 'ਚ ਖਾਲਸਾ ਏਡ ਨੇ ਆਪਣੇ ਵੋਲੰਟੀਅਰਸ ਜਿਹੜੇ ਸੈਟਅਪ ਰਿਲੀਫ ਕੈਂਪਸ ਕੀਤੇ ਸੀਗੇ ਈਵਨ ਕੇਰਲਾ ਦੇ ਵਿੱਚ 2018 ਦੇ ਵਿੱਚ ਫਲੱਡ ਵਿਕਟਮਸ ਨੂੰ ਈਵਨ ਦੈਟਸ ਆਈ ਥਿੰਕ ਹਾਲੇ ਵੀ ਤੁਹਾਡੀ ਵੈਬਸਾਈਟ ਦੇ ਉੱਪਰ ਪਰਮਾਨੈਂਟ
ਇੱਕ ਜਿਹੜਾ ਰਿਲੀਫ ਫੰਡ ਜਿਹੜਾ ਚੱਲ ਰਿਹਾ ਮੇਰੇ ਖਿਆਲ 'ਚ। ਔਰ ਈਵਨ ਸਾਈਕਲੋਨ ਜਿਹੜਾ ਫੈਨੀ ਜਿਹੜਾ ਉੜੀਸਾ ਦੇ ਵਿੱਚ ਆਇਆ ਸੀਗਾ 2019 'ਚ ਲਾਸਟ ਈਅਰ ਦੇ ਵਿੱਚ, ਜਾਂ ਹੁਣ ਤਾਂ ਚਲੋ 2 ਸਾਲ ਹੋ ਗਏ 2021 ਆ ਗਿਆ, ਬਟ ਉਹਦੇ ਵਿੱਚ ਵੀ ਕਾਫੀ ਜਿਹੜੀ ਵੋਲੰਟੀਅਰਲੀ ਜੋ ਅਸੀਂ ਫਾਰਵਰਡ ਹੋ ਕੇ ਖਾਲਸਾ ਏਡ ਨੇ ਕਾਫੀ ਹੈਲਪ ਕੀਤੀ ਸੀ। ਉਹਦੇ ਵਿੱਚ ਸਾਨੂੰ ਕਦੀ ਵੀ ਪੰਜਾਬ ਵੱਲੋਂ ਜਾਂ ਇੰਡੀਆ ਵੱਲੋਂ ਕਦੀ ਵੀ ਕੋਈ ਓਬਜੈਕਸ਼ਨ ਕਦੀ ਰੇਜ਼ ਨਹੀਂ ਹੋਇਆ। ਬਟ ਰੀਸੈਂਟਲੀ ਜਦੋਂ ਹੁਣ ਖਾਲਸਾ ਏਡ ਆਪਣੀ ਡੈਸਪਰੇਟਲੀ ਜਿਹੜੀ ਪ੍ਰੋਵਾਈਡ ਕਰ ਰਹੀ ਹੈ ਸਰਵਿਸਿਜ਼ ਕਿਸਾਨ ਅੰਦੋਲਨ ਨਾਲ ਜੁੜ ਕੇ, ਜੋ ਵੀ ਉਹਨਾਂ ਨੂੰ ਉੱਥੇ ਹੈਲਪ, ਜਾਂ ਜਿਵੇਂ ਟਿਕਰੀ ਬਾਰਡਰ ਦੇ ਉੱਪਰ ਇੱਕ ਮਾਲ ਬਣਾਇਆ ਗਿਆ ਸੀਗਾ ਖਾਲਸਾ ਏਡ ਮਾਲ, ਰੀਸੈਂਟ ਇੱਕ ਸੈਕਿੰਡ ਮਾਲ ਜਿਹੜਾ ਹੁਣ ਰੀਸੈਂਟਲੀ ਸਿੰਘੂ ਬਾਰਡਰ ਦੇ ਉੱਪਰ ਵੀ ਓਪਨ ਕੀਤਾ ਗਿਆ ਹੈ। ਹੁਣ ਇਸ ਟਾਈਮ ਤੁਹਾਨੂੰ ਕੀ ਲੱਗਦਾ ਹੈ ਕਿ ਪੰਜਾਬ ਦੇ ਵਿੱਚ ਆਪਰੇਟ ਕਰਨ ਵਕਤ ਇਹੋ ਜਿਹੇ ਜੋ ਜ਼ੀ ਮੀਡੀਆ ਵਰਗੇ ਜਾਂ ਜ਼ੀ ਨਿਊਜ਼ ਵਰਗੇ ਜਿਹੜੇ ਗੋਦੀ ਮੀਡੀਆ ਦੇ ਨੇ, ਉਹ ਡੈਫੇਮੇਸ਼ਨ ਵਾਲੇ ਪਾਸੇ ਕਿਉਂ ਹੁਣ ਇਸ ਟਾਈਮ ਹੀ ਕਿਉਂ ਇਹ ਚੀਜ਼ ਇਹੋ ਜਿਹੇ ਕੁਐਸਚਨਸ ਰੇਜ਼ ਕੀਤੇ ਜਾ ਰਹੇ ਨੇ? ਤੁਹਾਨੂੰ ਕੀ ਲੱਗਦਾ, ਤੁਹਾਡਾ ਕੀ ਵਿਚਾਰ ਹੈ ਇਸ ਬਾਰੇ? ਹਾਂਜੀ ਭਾਜੀ, ਜਿੱਦਾਂ ਤੁਸੀਂ ਦੱਸਿਆ ਇੰਡੀਆ ਦੇ ਵਿੱਚ ਕਾਫੀ ਟਾਈਮ ਤੋਂ, ਆਈ ਥਿੰਕ ਇਫ ਆਈ ਸੇ ਰਾਈਟ, ਆਈ ਥਿੰਕ 1999 ਤੋਂ ਇੰਡੀਆ ਦੇ ਵਿੱਚ ਕੋਈ ਨਾ ਕੋਈ ਪ੍ਰੋਗਰਾਮਸ ਚੱਲਦੇ ਆ ਰਹੇ ਹੈਗੇ ਆ। ਗੁਜਰਾਤ ਦੇ ਵਿੱਚ ਵੀ ਪ੍ਰੋਗਰਾਮਸ ਹੋਏ ਆ, ਜਿਹੜਾ ਆਪਣਾ ਪ੍ਰਾਈਮ ਮਿਨਿਸਟਰ ਸਾਹਿਬ ਦਾ ਹੋਮ ਸਟੇਟ ਹੈਗਾ ਆ, ਉੱਥੇ ਵੀ ਅਰਥਕੁਇਕ ਦੇ ਟਾਈਮ ਖਾਲਸਾ ਏਡ ਪਹੁੰਚੀ ਸੀਗੀ। ਖਾਲਸਾ ਏਡ ਆਲਮੋਸਟ ਐਵਰੀ ਸਟੇਟ ਇੰਡੀਆ ਦੇ ਵਿੱਚ ਅੱਜ ਤੱਕ ਕੁਝ ਵੀ ਹੋਇਆ ਆ, ਉੱਥੇ ਹਮੇਸ਼ਾ ਇੱਕ ਕਹਿ ਲਓ ਇੱਕ ਪਹਿਲੀ ਟੀਮ ਹਮੇਸ਼ਾ ਖਾਲਸਾ ਏਡ ਦੀ ਪਹੁੰਚਦੀ ਆ। ਤੇ ਜੇ ਆਪਾਂ ਮੀਡੀਆ ਦੀ ਗੱਲ ਕਰਦੇ ਹਾਂ, ਐਕਚੁਅਲੀ ਆਪੋਜ਼ਿਟ ਆ। ਜਦੋਂ ਹਰ ਇੱਕ ਮਿਸ਼ਨ ਚੱਲਦਾ ਸੀਗਾ ਇੰਡੀਆ ਦੇ ਵਿੱਚ, ਹਮੇਸ਼ਾ ਜਿਹੜੀ ਇਹੀ ਮੀਡੀਆ ਹੈਗੀ ਆ, ਇਹੀ ਸਾਡੀ ਪ੍ਰਸ਼ੰਸਾ ਕਰਦੀ ਸੀਗੀ, ਹਮੇਸ਼ਾ ਸਾਡੇ ਬਾਰੇ ਨਿਊਜ਼ ਕਵਰੇਜ ਕਰਦੇ ਸੀਗੇ। ਇਹ ਇੱਕ ਇਮੇਜ ਹਮੇਸ਼ਾ ਲਿਆਉਂਦੇ ਸੀਗੇ ਕਿ ਸਿੱਖ ਹਮੇਸ਼ਾ ਫਰੰਟ ਲਾਈਨ ਤੇ ਹੈਗੇ ਆ, ਸਰਦਾਰ ਹਮੇਸ਼ਾ ਫਰੰਟ ਲਾਈਨ ਤੇ ਹੈਗੇ ਆ, ਇਹ ਸਾਰੇ ਇੰਡੀਆ ਦੇ ਵਿੱਚ ਹੈਲਪ ਕਰਦੇ ਆ। ਸਾਰੇ ਜਿੰਨੇ ਆਪਣੇ ਇੰਡੀਆ ਦੇ ਮੀਡੀਆ ਚੈਨਲਸ ਹੈਗੇ, ਉਹਨਾਂ ਨੇ ਹਮੇਸ਼ਾ ਖਾਲਸਾ ਏਡ ਨੂੰ ਇਹ ਪੋਜ਼ਿਟਿਵ ਕਵਰੇਜ ਦਿੱਤੀ ਹੋਈ ਹੈਗੀ ਕਿ ਇਹਨਾਂ ਨੇ ਡਿਜ਼ਾਸਟਰ ਰਿਲੀਫ ਲਈ ਇਹਨਾਂ ਦੇ ਆਹ ਕੰਮ ਚੱਲਦੇ ਹੈਗੇ ਆ। ਤੇ ਜੇ ਆਪਾਂ ਪੰਜਾਬ ਦੇ ਵਿੱਚ ਵੀ ਹੁਣ ਥੋੜੇ ਚਿਰ ਪਹਿਲਾਂ ਫਲੱਡਸ ਆਏ ਸੀਗੇ, ਉੱਥੇ ਵੀ ਬਹੁਤ ਵੱਡੀ ਸੇਵਾ ਹੋਈ ਸੀਗੀ ਖਾਲਸਾ ਏਡ ਦੀ ਇੰਡੀਆ ਟੀਮ ਵੱਲੋਂ, ਜਿੱਥੇ ਲੋਕਾਂ ਦੀ ਹੈਲਪ ਕੀਤੀ ਗਈ ਸੀ ਫਲੱਡਸ ਦੇ ਵਿੱਚ। ਕਈ ਲੋਕਾਂ ਨੂੰ ਟਰੈਕਟਰ ਵੀ ਪ੍ਰੋਵਾਈਡ ਕੀਤੇ ਗਏ ਸਨ, ਕਿੰਨੇ ਤਰ੍ਹਾਂ ਦੀ ਹੈਲਪ ਉੱਥੇ ਹੋਈ ਸੀਗੀ ਪੰਜਾਬ ਦੇ ਵਿੱਚ। ਉਹਦੀ ਕਵਰੇਜ ਵੀ ਪੋਜ਼ਿਟਿਵ ਆਈ ਸੀਗੀ, ਥੋੜੀ ਘੱਟ ਸੀ ਬਟ ਸਟਿਲ ਪੋਜ਼ਿਟਿਵ ਕਵਰੇਜ ਸਾਨੂੰ ਮਿਲਦੀ ਸੀਗੀ। ਪੰਜਾਬੀ ਮੀਡੀਆ ਤੋਂ ਤਾਂ ਹਮੇਸ਼ਾ ਸਾਨੂੰ ਸਪੋਰਟ ਮਿਲਦੀ ਆ, ਨੈਸ਼ਨਲੀ ਵੀ ਇੰਟਰਨੈਸ਼ਨਲੀ ਵੀ। ਬਟ ਇਸ ਟਾਈਮ ਕਿਉਂਕਿ ਇਹ ਮੁੱਦਾ ਜਿਹੜਾ ਹੈਗਾ ਆ ਫਾਰਮਰਸ ਪ੍ਰੋਟੈਸਟ ਦਾ ਹੈਗਾ ਆ, ਇਹ ਕਿਸਾਨਾਂ ਦਾ ਤੇ ਸਾਰੀ ਜਿਹੜੀ ਆਮ ਜਨਤਾ ਦਾ ਇਹ ਇੱਕ ਇਸ਼ੂ ਹੈਗਾ ਆ, ਇਹ ਇੱਕ ਅੰਦੋਲਨ, ਇਹ ਆਮ ਬੰਦੇ ਦਾ ਅੰਦੋਲਨ ਹੈਗਾ ਆ। ਬਟ ਜਿੱਦਾਂ ਤੁਸੀਂ ਆਪਾਂ ਜਾਣਦੇ ਹਾਂ, ਇੰਡੀਆ ਦੇ ਵਿੱਚ ਇਸ ਟਾਈਮ ਇਹਨੂੰ ਬਹੁਤ ਹੀ ਪੋਲੀਟੀਕਲ ਇਸ਼ੂ ਬਣਾਇਆ ਜਾ ਰਿਹਾ ਹੈਗਾ, ਇਹਨੂੰ ਬਹੁਤ ਪੋਲੀਟੀਕਲ ਰੰਗ ਦਿੱਤੇ ਜਾ ਰਹੇ ਹੈਗੇ ਕਿ ਆਪਾਂ ਕਿੱਦਾਂ ਡਿਵਾਈਡ ਕਰ ਸਕਦੇ ਹਾਂ। ਕਦੀ ਇਹਨਾਂ ਨੂੰ ਤੁਸੀਂ ਕਾਂਗਰਸੀ ਕਹਿ ਦਿੰਦੇ ਆ, ਕਦੀ ਖਾਲਿਸਤਾਨੀ ਕਹਿ ਦਿੰਦੇ, ਕਦੀ ਅੱਤਵਾਦੀ ਕਹਿ ਦਿੰਦੇ ਆ, ਰਾਈਟ। ਆਪਾਂ ਡਿਫਰੈਂਟ ਕਲਰ ਇਹਨਾਂ ਨੂੰ ਕਰੀ ਜਾਓ ਕਿ ਜਿਹੜਾ ਵੀ ਪਿਕਅਪ ਕੋਈ ਪਬਲਿਕ ਕਰੂਗੀ ਸੋ ਆਪਾਂ ਨੂੰ ਡਿਵਾਈਡ ਕਰਨਗੇ, ਰਾਈਟ। ਤਾਂ ਮੀਡੀਆ ਨੇ ਹੁਣ ਫੇਰ ਜਦੋਂ ਆਪਾਂ ਨੇ ਜਿਹੜੀ ਕਵਰੇਜ ਕੀਤੀ ਹੈਗੀ ਆ, ਸਾਡੇ ਉੱਤੇ ਇਹ ਦੋਸ਼ ਲਾਇਆ ਗਿਆ ਕਿ ਇਹਨਾਂ ਦੀ ਫੰਡਿੰਗ ਕਿੱਥੋਂ ਆਉਂਦੀ ਆ, ਇਹ ਇੱਕ ਟੈਰਰਿਸਟ ਆਰਗੇਨਾਈਜੇਸ਼ਨ ਹੈਗੇ ਆ, ਇੱਥੇ ਕੀ ਕਰਦੇ ਆ, ਲੋਕਾਂ ਨੂੰ ਗੁੰਮਰਾਹ ਕਰ ਰਹੇ ਹੈਗੇ ਆ। ਬਟ ਜਿਹੜੀ ਰਿਐਲਿਟੀ ਆ ਉਹ ਤਾਂ ਆਪਾਂ ਸਾਰੇ ਹੁਣ ਸੋਸ਼ਲ ਮੀਡੀਆ ਦਾ ਕਰਕੇ ਆਪਾਂ ਸਾਰੇ ਰਿਐਲਿਟੀ ਦੇਖਦੇ ਹੈਗੇ ਆ ਕਿ ਵੀ ਸਾਡਾ ਜਿਹੜਾ ਟ੍ਰੇਨਿੰਗ ਕੈਂਪ ਕਹਿ ਲਓ, ਉੱਥੇ ਹੁਣ ਮਾਲ ਬਣਿਆ ਹੋਇਆ ਆ, ਆਪਾਂ ਤਾਂ ਲੋਕਾਂ ਨੂੰ ਸਮਾਨ ਦੇ ਰਹੇ ਹੈਗੇ ਆ, ਜੋ ਲੋੜਵੰਦ ਚੀਜ਼ਾਂ ਹੈਗੀਆਂ, ਲੋੜਵੰਦ ਲੋਕਾਂ ਨੂੰ ਉਹ ਚੀਜ਼ਾਂ ਪ੍ਰੋਵਾਈਡ ਕਰ ਰਹੇ ਹੈਗੇ ਆ। ਸਮਾਂ ਆਪਣੇ ਫਾਰਮਰਸ ਨੂੰ ਆਪਾਂ ਇੱਕ ਸਰਵਿਸ ਵੀ ਪ੍ਰੋਵਾਈਡ ਕਰ ਰਹੇ ਹਾਂ, ਬਟ ਫੁੱਲ ਡਿਗਨਿਟੀ ਦੇ ਨਾਲ। ਆਪਾਂ ਇਹ ਨਹੀਂ ਕਿ ਲਾਈਕ ਯੂਜੂਅਲੀ ਆਪਾਂ ਰਿਲੀਫ ਦੇ ਵਿੱਚ ਕਈ ਵਾਰੀ ਹਨਾ, ਜਦੋਂ ਇੰਨਾ ਘੱਟ ਹੋਵੇ ਉਦਾਂ ਹੀ ਸਮਾਨ, ਕੋਈ ਅੱਧਾ ਸਮਾਨ ਵੇਸਟ ਜਾਂਦਾ ਹੈਗਾ ਆ, ਲੋਕੀ ਸਮਾਨ ਸੁੱਟ ਕੇ ਵੰਡਦੇ ਹੈਗੇ ਆ। ਸੋ ਆਪਾਂ ਇਹਨਾਂ ਆਰਗੇਨਾਈਜ਼ ਜਿਹੜੀ ਇੰਡੀਆ ਟੀਮ ਆ, ਉਹਨਾਂ ਨੇ ਇਹਨਾਂ ਆਰਗੇਨਾਈਜ਼ ਕੀਤਾ ਹੋਇਆ ਕਿ ਲੋਕੀ ਉੱਥੇ ਆ ਕੇ ਕਹਿੰਦੇ ਇੱਕ ਮਿਨੀ ਮਾਲ ਬਣਿਆ ਹੋਇਆ, ਲੋਕੀ ਉੱਥੇ ਆ ਕੇ ਆਪਣਾ ਸਮਾਨ ਆਪਣੇ ਹਿਸਾਬ ਦੇ ਨਾਲ ਲੈ ਕੇ ਜਾਂਦੇ, ਜੋ ਲੋੜ ਹੈਗਾ ਆ। ਸੋ ਉਹ ਚੀਜ਼ਾਂ ਦੇਖ ਕੇ ਆਈ ਥਿੰਕ ਜਿਹੜੀ ਉੱਥੇ ਦੀ ਸਰਕਾਰਾਂ ਕਹਿ ਲਓ ਜਾਂ ਮੀਡੀਆ ਕਹਿ ਲਓ, ਉਹਨਾਂ ਨੂੰ ਇਹ ਚੀਜ਼ਾਂ ਥੋੜ੍ਹੀਆਂ ਪਚ ਨਹੀਂ ਰਹੀਆਂ ਕਿ ਹੁਣ ਇਹ ਲੋਕ ਜਿਹੜੇ ਆਪਾਂ ਇੰਡੀਆ ਦੇ ਵਿੱਚ ਸਰਵ ਕਰਦੇ ਸੀਗੇ ਸਾਰੇ, ਉਦੋਂ ਆਪਾਂ ਬਹੁਤ ਵਧੀਆ ਲੱਗ ਰਹੇ ਸੀਗੇ। ਬਟ ਜਦੋਂ ਆਪਾਂ ਹੁਣ ਇੱਕ ਫਾਰਮਰਸ ਦੇ ਹੱਕ ਦੇ ਵਿੱਚ ਉੱਥੇ ਆਪਾਂ ਉਹਨਾਂ ਦੀ ਸਪੋਰਟ ਕਰ ਰਹੇ ਹੈਗੇ ਆ, ਤੇ ਸਾਨੂੰ ਇਹ ਪੋਲੀਟੀਕਲ ਰੰਗ ਦਿੱਤੇ ਜਾ ਰਹੇ ਆ। ਹਾਂਜੀ, ਐਗਜ਼ੈਕਟਲੀ। You raised quite a few good points. ਤੁਹਾਨੂੰ ਕੀ ਲੱਗਦਾ ਵੀ ਤੁਹਾਡੀ ਆਰਗੇਨਾਈਜੇਸ਼ਨ ਦੇ ਵਿੱਚ controversy ਜਿਹੜੀ ਆਈ ਹੈ from Z Media, do you think it did create doubt in your supporters? ਜੀ ਮੈਂ ਇੱਕ ਕਾਲਰ ਨਾਲ ਗੁਰਪ੍ਰਤਾਪ ਜੀ ਆ ਰਹੇ ਜੇ, if you don't mind ਅਸੀਂ ਜਰੂਰ ਲੈ ਲਈ ਨਾਲ ਜੀ। ਇੱਕ
ਹਾਂਜੀ ਤੁਸੀਂ ਔਨ 에ਅਰ ਹੋ ਜੀ 1043 ਨੰਬਰ। ਹਾਂਜੀ ਸਤਿ ਸ਼੍ਰੀ ਅਕਾਲ ਜੀ। ਹਾਂਜੀ ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਹਾਂਜੀ ਭਾਜੀ Hello? ਕੀ ਹਾਲ ਚਾਲ ਨੇ ਜੀ? ਨਵੇਂ ਸਾਲ ਦੀ ਬਹੁਤ ਬਹੁਤ ਮੁਬਾਰਕ। ਕੀ ਕਹਿਣਾ ਚਾਹੋਗੇ ਜੀ? ਥੈਂਕ ਯੂ ਭਾਜੀ, ਤੁਹਾਨੂੰ ਵੀ ਬਹੁਤ ਬਹੁਤ ਨਵੇਂ ਸਾਲ ਦੀ ਮੁਬਾਰਕ ਹੈ ਜੀ। ਥੈਂਕ ਯੂ ਜੀ। ਮੈਂ ਬਸ ਇਹੀ ਤੁਹਾਨੂੰ ਵੀ ਤੇ ਤੁਹਾਡੇ ਲਿਸਨਰਸ ਨੂੰ ਵੀ ਬਹੁਤ ਵਧੀਆ ਤੁਸੀਂ ਕੰਮ ਕਰ ਰਹੇ ਹੋ, ਬਹੁਤ ਵਧੀਆ ਵਧੀਆ ਬੰਦਿਆਂ ਨਾਲ ਸਾਨੂੰ ਮਿਲਾ ਰਹੇ ਹੋ ਔਨ 에ਅਰ। ਬਸ ਧੰਨਵਾਦ ਕਹਿਣਾ ਚਾਹਾਂਗਾ। ਮੈਂ ਸਰੀ ਤੋਂ ਕਾਲ ਕਰ ਰਿਹਾ। ਮੈਂ ਲਾਸਟ ਵੀਕ ਵੀ ਤੁਹਾਨੂੰ ਕਾਲ ਕੀਤੀ ਸੀ। ਮੈਂ ਆਈ ਲੁੱਕ ਫਾਰਵਰਡ ਟੂ ਯਰ ਪ੍ਰੋਗਰਾਮ। ਜੀ ਜੀ ਜੀ, ਜਦੋਂ ਆਉਂਦਾ ਤਾਂ ਮੈਂ ਸ਼ੁਕਰੀਆ ਭਾਜੀ। ਸਪੈਸ਼ਲੀ ਟਿਊਨ ਕਰਦਾ ਤੇ ਥੈਂਕ ਯੂ ਸੋ ਮਚ ਭਾਜੀ। ਜੀ ਭਾਜੀ, ਔਰ ਅੱਜ ਅਸੀਂ ਖਾਸ ਤੌਰ ਤੇ ਗੁਰਪ੍ਰਤਾਪ ਜੀ ਨੂੰ ਖਾਲਸਾ ਏਡ ਦੇ ਵੋਲੰਟੀਅਰ ਨੇ, ਇਹ ਕੈਨੇਡਾ ਦੇ ਵਿੱਚ ਆਪਰੇਟ ਕਰਦੇ ਨੇ ਔਰ ਸਾਨੂੰ ਕਾਫੀ ਇਨਸਾਈਟਸ ਜਿਹੜੀ ਖਾਲਸਾ ਏਡ ਕਿੱਦਾਂ ਆਪਰੇਟ ਕਰਦੀ ਹੈ ਔਰ ਇਨ ਰਿਗਾਰਡਸ ਟੂ ਕਿ ਕੈਨੇਡਾ ਦੇ ਤੋਂ ਲੈ ਕੇ ਜਿਹੜਾ ਇੰਡੀਆ ਇਸ ਟਾਈਮ ਪੰਜਾਬ ਦੇ ਵਿੱਚ ਜਾਂ ਦਿੱਲੀ ਬਾਰਡਰ ਦੇ ਉੱਪਰ ਜੋ ਵੀ ਫਾਰਮਰਸ ਦਾ ਪ੍ਰੋਟੈਸਟ ਚੱਲ ਰਿਹਾ ਉਹਦੇ ਰਿਲੇਟਡ ਸਾਨੂੰ ਕਾਫੀ ਇਨਫੋਰਮੇਸ਼ਨ ਦੇ ਰਹੇ ਨੇ। ਸੋ ਜੇ ਤੁਹਾਡਾ ਕੋਈ ਮੈਸੇਜ ਇਹਨਾਂ ਵੱਲ ਨੂੰ ਹੋਏ ਕੋਈ। ਹਾਂਜੀ ਭਾਜੀ, ਮੈਂ ਬਸ ਇਹੀ ਉਹਨਾਂ ਨੂੰ ਪੁੱਛਣਾ ਚਾਹਾਂਗਾ ਕਿ ਕਾਫੀ ਦੇਰ ਤੋਂ ਖਾਲਸਾ ਏਡ ਦੇ ਪੇਜਸ ਤੇ ਨਾ ਡੋਨੇਸ਼ਨ ਬੰਦ ਸੀਗੀ ਤੇ ਅਸੀਂ ਹੁਣ NRI ਭਰਾ ਅਸੀਂ ਸਾਡਾ ਦਿਲ ਤੇ ਬਹੁਤ ਹੈ ਸਪੋਰਟ ਕਰਨ ਦਾ ਤੇ ਅਸੀਂ ਨਾ ਚਾਹੁੰਦੇ ਹੋਏ ਵੀ ਸਿਰਫ ਅਸੀਂ ਮੋਨਿਟਰੀ ਸਪੋਰਟ ਹੀ ਕਰ ਸਕਦੇ ਹਾਂ ਤੇ ਉਹ ਵੀ ਹਾਲੇ ਤੱਕ ਬੰਦ ਹੈ, ਵਿਚ ਇਜ਼ ਅ ਗੁੱਡ ਚੀਜ਼ ਕਿ ਇਹਨਾਂ ਨੇ ਲਾਲਚ ਨਹੀਂ ਦਿਖਾਇਆ, ਏਦਾਂ ਨਹੀਂ ਕਿਹਾ ਵੀ ਭੇਜ ਦੋ ਪੈਸੇ, ਬਿਲਕੁਲ ਪੈਸੇ ਨਹੀਂ ਲਏ। ਪਰ ਮੈਂ ਪੁੱਛਣਾ ਚਾਹੁੰਦਾ ਵੀ ਹੁਣ ਦੁਬਾਰਾ ਉਹ ਡੋਨੇਸ਼ਨ ਓਪਨ ਹੋਈ ਹੈ, ਕੀ ਤੁਹਾਨੂੰ ਫੰਡਸ ਦੀ ਲੋੜ ਹੈ ਜਾਂ ਉਹਦੇ ਬਾਰੇ ਕੀ ਚੱਲ ਰਿਹਾ? Good question. ਹਾਂਜੀ ਭਾਜੀ, ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਸ਼ੋਅ ਤੇ ਆਏ, ਨਾਲੇ ਸਾਨੂੰ ਸਵਾਲ ਪੁੱਛਿਆ। ਨਵੇਂ ਸਾਲ ਦੀਆਂ ਤੁਹਾਨੂੰ ਵਧਾਈਆਂ ਭਾਜੀ। ਤੇ ਜਦੋਂ ਹਾਂਜੀ ਭਾਜੀ ਤੁਸੀਂ ਸਹੀ ਕਿਹਾ ਕਿ ਆਪਾਂ ਡੋਨੇਸ਼ਨ ਇਸ ਟਾਈਮ ਨਹੀਂ ਅਪੀਲ ਕਰ ਰਹੇ ਡੋਨੇਸ਼ਨ ਦੀ, ਕਿਉਂਕਿ ਜਦੋਂ ਆਪਣਾ ਇਹ ਅੰਦੋਲਨ ਜਦੋਂ ਸਟਾਰਟ ਹੋਇਆ ਸੀ, ਜਦੋਂ ਦਿੱਲੀ ਵੱਲ ਨੂੰ ਗਏ ਸੀਗੇ, ਉਦੋਂ ਇੱਕ ਵਾਰ ਅਪੀਲ ਚੱਲਦੀ ਸੀਗੀ ਕਿ ਆਪਣੇ ਕਿਸਾਨਾਂ ਭਰਾਵਾਂ ਦੀ ਭੈਣਾਂ ਦੀ ਸਾਰਿਆਂ ਦੀ ਆਪਾਂ ਇੱਥੋਂ ਹੈਲਪ ਕਰ ਸਕੀਏ। ਲੇਕਿਨ ਜਦੋਂ ਆਪਾਂ ਉੱਥੇ, ਕਿਉਂਕਿ ਜਿਹੜੀ ਸਾਡੀ ਇੰਡੀਆ ਦੀ ਟੀਮ ਉੱਥੇ ਹੈਗੀ ਆ, ਉਹ ਜਿੱਦਾਂ ਆਪਣੇ ਉੱਥੇ ਸਾਰੇ ਜਿਹੜੇ ਯੂਨੀਅਨਸ ਹੈਗੇ ਜਾਂ ਕਿਸਾਨ ਜਿੰਨੇ ਵੀ ਉੱਥੇ ਹੈਗੇ ਉਹਨਾਂ ਦੇ ਨਾਲ ਉਹਨਾਂ ਦੀ ਗੱਲਬਾਤ ਚੱਲਦੀ ਆ। ਉਹਨਾਂ ਨੇ ਸਾਨੂੰ ਇਹ ਬੇਨਤੀ ਕੀਤੀ ਸੀਗੀ ਕਿ ਪਲੀਜ਼ ਫੰਡਿੰਗ ਦੀ ਅਪੀਲ ਨਾ ਕੀਤੀ ਜਾਵੇ, ਸਾਨੂੰ ਫੰਡਿੰਗ ਦੀ ਇੱਥੋਂ ਲੋੜ ਨਹੀਂ ਹੈਗੀ, ਕਿ ਜਿਹੜਾ ਆਪਣੇ ਇੰਡੀਆ ਆਪਰੇਸ਼ਨ ਚੱਲਦਾ ਹੈਗਾ ਉਹ ਵੀ ਉੱਥੇ ਵਧੀਆ ਤਰੀਕੇ ਨਾਲ ਚੱਲੀ ਜਾ ਰਿਹਾ। ਜਿਹੜੇ ਕਿਸਾਨ ਆਪਣੇ ਉੱਥੇ ਹੈਗੇ ਆ ਉਹ ਵੀ ਵਧੀਆ ਤਰੀਕੇ ਨਾਲ ਅੰਦੋਲਨ ਦੇ ਵਿੱਚ ਲੱਗੇ ਹੋਏ ਆ। ਮੈਂ ਤੁਹਾਡੀ ਗੱਲ ਸਮਝ ਸਕਦਾ ਭਾਜੀ। ਸਾਨੂੰ ਰੋਜ਼ ਇਹ ਗੱਲ ਦੀ ਕਾਲ ਆਉਂਦੀ ਹੈਗੀ ਕਿ ਕਿਉਂਕਿ ਆਪਾਂ ਉੱਥੇ ਬਾਹਰਲੇ ਮੁਲਕਾਂ 'ਚ ਬੈਠ ਕੇ ਆਪਣਾ ਦੋ ਹੀ ਤਰੀਕੇ ਹੈਗੇ ਸਪੋਰਟ ਕਰਨ ਦੇ, ਇੱਕ ਤਾਂ ਆਪਾਂ ਜੇ ਮੋਨੀਟਰੀ ਸਪੋਰਟ ਕਰ ਸਕਦੇ ਜਾਂ ਇੱਕ ਆਪਾਂ ਸੋਸ਼ਲ ਮੀਡੀਆ ਤੇ ਆਵਾਜ਼ ਚੱਕ ਸਕਦੇ ਹਾਂ। ਸੋ ਕਾਫੀ ਲੋਕੀ ਹੈਗੇ ਜਿਹੜੇ ਕਹਿੰਦੇ ਭਾਜੀ ਪਲੀਜ਼ ਆਪਾਂ ਡੋਨੇਟ ਕਰਨਾ ਚਾਹੁੰਦੇ ਹੈਗੇ ਆ, ਆਪਾਂ ਉੱਥੇ ਕਿਸੇ ਤਰੀਕੇ ਨਾਲ ਪੈਸੇ ਭੇਜਣਾ ਚਾਹੁੰਦੇ ਹਾਂ, ਉਹਨਾਂ ਦੀ ਸਪੋਰਟ ਕਰਨੀ ਚਾਹੁੰਦੇ ਹਾਂ। ਲੇਕਿਨ ਆਪਾਂ ਤੁਹਾਨੂੰ ਸੱਚ ਹੀ ਸੱਚ ਦੱਸਦੇ ਹੈਗੇ ਆ ਤਾਂ ਕਿ ਕੋਈ ਕਿਸੇ ਦੇ ਮਨ 'ਚ ਡਾਊਟ ਨਾ ਰਵੇ ਕਿ ਸਾਨੂੰ ਕਿਹਾ ਗਿਆ ਹੈਗਾ ਕਿ ਫੰਡ ਰੇਜ਼ਿੰਗ ਨਾ ਕਰੋ, ਕਿਉਂਕਿ ਕਾਫੀ ਸੇ ਆਰਗੇਨਾਈਜੇਸ਼ਨਸ ਫੰਡ ਰੇਜ਼ਿੰਗ ਕਰ ਰਹੀਆਂ, ਲੋਕੀ ਪ੍ਰਾਈਵੇਟਲੀ ਫੰਡ ਰੇਜ਼ ਕਰ ਰਹੇ ਹੈਗੇ ਆ। ਸੋ ਉਹ ਪੈਸੇ ਕਿੱਥੇ ਯੂਜ਼ ਹੋਣੇ, ਕਿੱਦਾਂ ਯੂਜ਼ ਹੋਣੇ ਆ, ਫਿਰ ਕਿਸੇ ਨੂੰ ਪਤਾ ਨਹੀਂ ਰਹਿੰਦਾ। ਸੋ ਇਸ ਟਾਈਮ ਆਪਣੇ ਵੱਲੋਂ ਇੱਥੋਂ ਕੋਈ ਫੰਡਿੰਗ ਨਹੀਂ ਹੋ ਰਹੀ ਭਾਜੀ, ਲੇਕਿਨ ਜੇ ਫਿਊਚਰ ਦੇ ਵਿੱਚ ਹੋਵੇਗੀ ਤੇ ਤੁਸੀਂ ਜ਼ਰੂਰ ਸਾਡੇ ਸੋਸ਼ਲ ਮੀਡੀਆ ਤੇ ਦੇਖਦੇ ਰਹੋ। ਜੇ ਕੋਈ ਅਪੀਲ ਹੋਊਗੀ ਸਾਡੇ ਅਕਾਊਂਟ ਤੋਂ ਅਫੀਸ਼ੀਅਲੀ ਤੇ ਜ਼ਰੂਰ ਤੁਸੀਂ ਵੱਧ ਚੜ ਕੇ ਹਿੱਸਾ ਦਿਓ। ਬਟ ਉਦੋਂ ਤੱਕ ਭਾਜੀ ਹੌਸਲਾ ਨਾ ਹਾਰੋ। ਤੁਸੀਂ ਜੇ ਮੋਨੀਟਰੀ ਨਹੀਂ ਕਰ ਸਕਦੇ, ਤੁਸੀਂ ਸੋਸ਼ਲ ਮੀਡੀਆ ਤੇ ਜਿੱਦਾਂ ਆਪਣੀ ਸਾਰੇ ਇੱਥੇ ਕਮਿਊਨਿਟੀ ਜਿੰਨੀ ਹੈਗੀ, ਜਿੰਨੀ ਆਵਾਜ਼ ਚੱਕ ਰਹੀ ਹੈਗੀ, ਇਹ ਆਵਾਜ਼ ਉਹਨਾਂ ਤੱਕ ਜ਼ਰੂਰ ਪਹੁੰਚਦੀ ਹੈਗੀ ਆ। ਉਹਨਾਂ ਨੂੰ ਹੌਸਲਾ ਵੀ ਮਿਲਦਾ ਹੈਗਾ ਤੇ ਜਿਹੜੇ ਉਹਨਾਂ ਦੇ ਵਿਰੋਧੀ ਆ ਉਹਨਾਂ ਨੂੰ ਵੀ ਦੇਖਣ ਨੂੰ ਮਿਲਦਾ ਕਿ ਵੀ ਇਹ ਕਿਸਾਨ ਇੱਥੇ ਇਕੱਲੇ ਨਹੀਂ ਬੈਠੇ, ਇਹਨਾਂ ਦੇ ਮਗਰੇ ਬਹੁਤ ਲੋਕੀ ਬੈਠੇ ਹਨ। ਜੀ ਔਰ ਮਗਨ ਭਾਜੀ ਥੈਂਕ ਯੂ ਸੋ ਮਚ, ਤੁਸੀਂ ਜੁੜੇ ਸਾਡੇ ਨਾਲ, ਤੁਸੀਂ ਇਨਫੋਰਮੇਸ਼ਨ ਆਪਦੀ ਕੁਐਸਚਨ ਵੀ ਪੁੱਟ ਕੀਤਾ, ਮੇਰੇ ਖਿਆਲ ਤੁਹਾਨੂੰ ਇਨਫੋਰਮੇਸ਼ਨ ਜਿਵੇਂ ਪ੍ਰੋਵਾਈਡ ਕੀਤੀ ਹੈ। ਸੋ ਥੈਂਕ ਯੂ ਫॉर ਸਪੋਰਟਿੰਗ ਐਂਡ ਥੈਂਕ ਯੂ ਫॉर ਕਾਲਿੰਗ ਇਨ ਭਾਜੀ। ਥੈਂਕ ਯੂ ਭਾਜੀ, ਥੈਂਕ ਯੂ ਸੋ ਮਚ ਤੁਹਾਡਾ, ਤੁਸੀਂ ਖਾਲਸਾ ਏਡ ਦਾ ਮੁਲਾਕਾਤ ਕਰਾਈ ਹੈ, ਬਹੁਤ ਧੰਨਵਾਦ, ਬਹੁਤ ਵਧੀਆ ਪ੍ਰੋਗਰਾਮ ਭਾਈ ਤੁਹਾਡਾ। ਥੈਂਕ ਯੂ ਭਾਜੀ। ਗੁਰਪ੍ਰਤਾਪ, ਮੈਂ ਇੱਦਾਂ ਹੀ ਪੁੱਛਣਾ ਚਾਹੁੰਦੀ ਹਾਂ, ਜੇ you mentioned a few programs in Canada, like especially the ones where you donate food items. Is there any particular need in the current moment that, again, our listeners, anybody who is looking to donate can participate in, whether that's donating food or even helping out at volunteer sites? Yeah, definitely. There's always a need. We're always accepting donations for Canada. Right now, like all the operations in Canada, because especially we're doing the COVID-19 relief and we don't see it stopping anytime soon with us. So the best way to donate us is monetarily, because ਜਦੋਂ ਤੁਸੀਂ ਸਾਨੂੰ ਪੈਸੇ ਦਿੰਦੇ ਆ, it helps us to pool all that money together and purchase something
like in bulk, like we get some bargaining power to purchase in bulk rather than you give us food. ਜੇ ਤੁਸੀਂ ਸਾਨੂੰ ਇਹਦਾ food items ਦਿੰਦੇ ਆ, different types ਦੇ food items ਹੈਗੇ, ਸਾਨੂੰ storage ਦੇ ਵਿੱਚ, storing ਦੇ ਵਿੱਚ ਕਾਫੀ effort ਲੱਗ ਜਾਂਦਾ ਹੈਗਾ, but ਜੇ ਸਾਡੇ ਕੋਲ money ਹੈਗੀ ਹੈ ਤਾਂ ਇੱਕੋ ਵਾਰੀ ਆਪਾਂ bulk ਤੇ purchase ਕਰ ਲੈਂਦੇ, ਉਹ ਥੋੜਾ ਵਧੀਆ use ਹੋ ਜਾਂਦਾ money ਦਾ। And for volunteers right now, ਜਿਹੜੇ ਆਪਣੇ local missions ਹੈਗੇ ਆ, we're not asking for new volunteers, just only for one reason, because of the situation that we're in, the pandemic that we have. ਜਿੰਨੇ ਆਪਾਂ different people ਰੋਜ਼ involve ਕਰਾਂਗੇ, ਉਨੇ ਹੀ risk ਦੇ ਵਿੱਚ ਹਿੱਸਾ ਪਾ ਰਹੀ ਆ to spread COVID-19. So we've stuck with a very limited number of volunteers right now to do the COVID-19 relief. That's the only program that we are focused on right now in Canada. There's a few other things, like we had a winter drive, few other things going on, but the main program right now is just COVID-19. So all the focus currently we're limited to our number of volunteers. So je aaj di gal kariye, the best we can, if you feel so inclined to help us, is please donate to Khalsa-Aid Canada. ਜੀ, ਔਰ ਗੁਰਪ੍ਰਤਾਪ, ਸਾਡੇ ਨਾਲ ਕਾਫੀ ਇਸ ਟਾਈਮ ਕਾਲਰਸ ਜਿਹੜੇ ਲਾਈਨ ਅਪ ਹੋਏ ਨੇ, ਸੋ ਮੈਂ ਪਹਿਲੇ ਕਾਲਰ ਨੂੰ ਰਿਕੁਐਸਟ ਕਰੂੰਗਾ, ਮੇਰੇ ਖਿਆਲ ਨਿਊਜ਼ੀਲੈਂਡ ਤੋਂ ਸਾਨੂੰ ਕਾਲ ਆਈ ਹੈ 0997। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ? ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ, ਥੈਂਕ ਯੂ ਜੀ, ਬਹੁਤ ਵਧੀਆ, ਤੁਸੀਂ ਸੁਣਾਓ ਜੀ? ਬਿਲਕੁਲ ਵਧੀਆ ਜੀ, ਥੈਂਕ ਯੂ। ਮੇਰਾ ਨਾਮ ਜਸਮੀਤ ਹੈ ਜੀ, ਮੈਂ ਨਿਊਜ਼ੀਲੈਂਡ ਤੋਂ ਕਾਲ ਕਰ ਰਿਹਾ, ਤੁਹਾਡਾ ਰੇਡੀਓ ਸੁਣ ਰਿਹਾ ਸੀਗਾ, ਔਰ ਮੈਂ ਸੁਣਿਆ ਕਿ ਖਾਲਸਾ ਏਡ ਦੇ ਵੋਲੰਟੀਅਰਸ ਵੀ ਇੱਥੇ ਆਏ ਹੋਏ ਨੇ। ਜੀ ਜੀ, ਫਸਟ ਆਫ ਆਲ ਬਹੁਤ ਮੁਬਾਰਕਾਂ ਜੀ ਇਸ ਕੰਮ ਲਈ, ਰੇਡੀਓ ਲਈ ਵੀ, ਔਰ ਖਾਲਸਾ ਏਡ ਦੇ ਰਿਪਰੈਜ਼ੈਂਟੇਟਿਵ ਨੂੰ ਇੱਥੇ ਬੁਲਾਉਣ ਲਈ। ਭਾਜੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਭਾਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਇੰਨੀ ਦੂਰੋਂ ਸਾਨੂੰ ਫੋਨ ਕੀਤਾ, ਸਾਡੀ ਫਤਿਹ ਵੀ ਉੱਥੇ ਤੱਕ ਪਹੁੰਚਾਏ, ਨਿਊਜ਼ੀਲੈਂਡ ਤੱਕ, ਤੇ ਤੁਹਾਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ ਜੀ। ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ ਭਾਜੀ। ਮੈਂ ਇੱਕ ਚੀਜ਼ ਪੁੱਛ ਰਹੀ ਸੀਗੀ ਕਿ ਜੇ ਨਿਊਜ਼ੀਲੈਂਡ ਵਿੱਚ ਤੁਹਾਡੀ ਕੋਈ ਟੀਮ ਹੈ, ਜਾਂ ਇੱਥੋਂ ਜੇ ਕੋਈ ਡੋਨੇਸ਼ਨ ਜਾਂ ਕੋਈ ਕੈਂਪਿੰਗ, ਇੱਥੇ ਕੈਂਪਸ ਲੱਗ ਰਹੇ ਨੇ ਕਿਸੇ ਤਰੀਕੇ ਦੇ, ਵੈਦਰ ਇਟਸ ਮੈਂ ਹੁਣੇ ਸੁਣਿਆ ਸੀਗਾ ਕਿ ਯੂ ਆਰ ਨਾਟ ਆਸਕਿੰਗ ਫॉर ਐਨੀ ਡੋਨੇਸ਼ਨ ਫॉर ਫਾਰਮਰ ਐਜੀਟੇਸ਼ਨ, ਲੇਕਿਨ ਜੇ ਹੋਰ ਕਿਸੇ ਕਾਜ਼ ਲਈ ਤੁਸੀਂ ਜੇ ਕਿਸੇ ਨੇ ਨਿਊਜ਼ੀਲੈਂਡ ਤੋਂ ਡੋਨੇਟ ਕਰਨਾ ਹੋਵੇ, ਵਾਟਸ ਦ ਈਜ਼ੀਐਸਟ ਐਂਡ ਬੈਸਟ ਵੇ ਟੂ ਡੂ ਇਟ? ਹਾਂਜੀ ਭਾਜੀ, ਨਿਊਜ਼ੀਲੈਂਡ ਦੇ ਵਿੱਚ ਟੀਮ ਹੈਗੀ ਆ, ਮੈਨੂੰ ਪਤਾ, ਲੇਕਿਨ ਮੈਂ ਹਜੇ ਇਸ ਟਾਈਮ ਸ਼ੋਰ ਨਹੀਂ ਕਿ ਉਹਨਾਂ ਨੂੰ ਕੰਟੈਕਟ ਕਰਨ ਦਾ ਬੈਸਟ ਤਰੀਕਾ ਕੀ ਹੈਗਾ। ਜੇ ਤੁਸੀਂ ਈਮੇਲ ਐਡਰੈਸ ਨੋਟ ਡਾਊਨ ਕਰ ਲਓ, ਸਾਡੇ ਕੈਨੇਡਾ ਦਾ ਈਮੇਲ ਹੈਗਾ, ਤੁਸੀਂ ਇੱਥੇ ਮਾੜਾ ਈਮੇਲ ਭੇਜ ਦਿਓ ਤੇ ਆਲ ਮੇਕ ਸ਼ੋਰ ਕਿ ਆਪਾਂ ਤੁਹਾਨੂੰ ਉਹਨਾਂ ਦੇ ਨਾਲ ਕਨੈਕਟ ਕਰਾ ਲਾਂਗੇ ਜੀ। ਸਾਡਾ ਈਮੇਲ ਹੈਗਾ office.canada@khalsaaid.org। ਸੋ ਇਹ ਹਾਂਜੀ, ਇਹ ਈਮੇਲ ਤੋਂ ਤੁਸੀਂ ਸਾਨੂੰ ਈਮੇਲ ਸੈਂਡ ਕਰ ਦਿਓ, ਦੱਸ ਦਿਓ ਤੁਸੀਂ ਨਿਊਜ਼ੀਲੈਂਡ ਤੋਂ ਕਾਲ ਕਰਦੇ ਆ ਜਾਂ ਕੰਟੈਕਟ ਕਰ ਰਹੇ ਆ, ਤੇ ਤੁਹਾਨੂੰ ਆਪਾਂ ਉੱਥੇ ਲੋਕਲ ਟੀਮ ਜਿਹੜੀ ਹੈਗੀ ਉਹਨਾਂ ਦੇ ਨਾਲ ਆਪਾਂ ਕੰਟੈਕਟ ਕਰਾ ਲਾਂਗੇ। ਗ੍ਰੇਟ, ਥੈਂਕ ਯੂ ਸੋ ਮਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ। ਸਾਰੀ ਇਨਫੋਰਮੇਸ਼ਨ ਅਗੈਨ ਅਸੀਂ ਦੱਸ ਦਈਏ ਵੀ ਜਿੰਨੀ ਵੀ ਇਨਫੋਰਮੇਸ਼ਨ ਗੁਰਪ੍ਰਤਾਪ ਨੇ ਪ੍ਰੋਵਾਈਡ ਕੀਤੀ ਹੈ ਉਹ ਸਾਰੀ ਸਾਡੀ ਫੇਸਬੁੱਕ ਤੇ ਇੰਸਟਾਗ੍ਰਾਮ ਤੇ ਅਵੇਲੇਬਲ ਹੋਊਗੀ। ਸ਼ੋਅ ਤੋਂ ਬਾਅਦ ਹੀ ਅਸੀਂ ਸਾਰੀ ਇਨਫੋਰਮੇਸ਼ਨ ਉੱਤੇ ਪਾ ਦਾਂਗੇ। ਤੇ ਜੇ ਤੁਹਾਡੇ ਕੋਲ ਹੋਰ ਵੀ ਕੁਐਸਚਨਸ ਹੈਗੇ ਆ ਜਿਹੜੇ ਰਹਿ ਗਏ ਹੋਣ, ਤੁਸੀਂ ਸਾਨੂੰ ਈਮੇਲ ਕਰ ਸਕਦੇ ਆ versarradiotoronto@gmail.com। ਤੇ ਜੇ ਹੋਰ ਵੀ ਕਿਸੇ ਨੇ ਕਾਲ ਕਰਕੇ ਕੁਛ ਕਹਿਣਾ ਹੋਵੇ ਜਾਂ ਕੁਛ ਪੁੱਛਣਾ ਹੋਵੇ, ਯੂ ਕੈਨ ਕਾਲ 647-290-1617। ਤੇ ਮੈਂ ਰਿਕੁਐਸਟ ਕਰੂੰਗਾ ਸਾਡੇ ਕਾਲਰਸ ਨੂੰ, ਪਿੱਛੋਂ ਥੋੜਾ ਰੇਡੀਓ ਮੇਰੇ ਖਿਆਲ ਚੱਲਦਾ, ਉਹਨੂੰ ਪਲੀਜ਼ ਮਿਊਟ ਕਰ ਦਿਓ ਕਿਉਂਕਿ ਉਹਦੀ ਵੀ ਆਵਾਜ਼ ਵਿੱਚ ਤੁਹਾਡੇ ਫੋਨ ਦੇ ਥਰੂ ਆ ਰਹੀ ਹੈ। ਸੋ ਮੈਂ ਨੈਕਸਟ ਕਾਲਰ ਜਿਹੜੇ ਸਾਡੇ ਨੇ 7607, ਉਹਨਾਂ ਨੂੰ ਰਿਕੁਐਸਟ ਕਰੂੰਗਾ ਪਲੀਜ਼ ਤੁਸੀਂ ਔਨ ਏਅਰ ਹੋ ਜੀ, ਤੁਸੀਂ ਆਪਣੀ ਗੱਲਬਾਤ ਰੱਖੋ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਭਾਜੀ। ਪਹਿਲਾਂ ਤਾਂ ਮੈਂ ਜੀ ਬਹੁਤ ਬਹੁਤ ਧੰਨਵਾਦ ਕਰਨਾ ਚਾਹੂੰਗਾ ਵਿਰਸਾ ਰੇਡੀਓ ਦੀ ਟੀਮ ਦਾ ਕਿ ਉਹਨਾਂ ਨੇ ਇੰਨਾ ਵਧੀਆ ਉਪਰਾਲਾ ਕੀਤਾ ਕਿ ਉਹ ਖਾਲਸਾ ਏਡ ਦੇ ਇਹਨਾਂ ਵਾਲੰਟੀਅਰਸ ਨੇ ਮਿਸਟਰ ਗੁਰਪ੍ਰਤਾਪ ਨੂੰ ਔਨ ਏਅਰ ਲੈ ਕੇ ਆਏ, ਤਾਂ ਜੋ ਇਹ ਇਸ ਵਕਤ ਜੋ ਇਹਨਾਂ ਦੇ ਪ੍ਰੋਜੈਕਟਸ ਚੱਲ ਰਹੇ ਨੇ, ਜਿਸ ਤਰੀਕੇ ਨਾਲ ਇਹ ਆਰਗੇਨਾਈਜੇਸ਼ਨ ਕੰਮ ਕਰਦੀ ਹੈ, ਉਹਦੇ ਬਾਰੇ ਸਾਡੇ ਸਾਰੇ ਸਰੋਤਿਆਂ ਨੂੰ ਜਾਣੂ ਕਰਾ ਸਕਣ। ਤੇ ਗੁਰਪ੍ਰਤਾਪ ਜੀ, ਮੈਂ ਤਾਂ ਸਿਰਫ ਤੁਹਾਡਾ ਧੰਨਵਾਦ ਕਰਨ ਲਈ ਕਾਲ ਕੀਤੀ ਸੀ ਕਿ ਤੁਸੀਂ ਬਹੁਤ ਹੀ ਵਧੀਆ ਉਪਰਾਲਾ ਕਰ ਰਹੇ ਹੋ, ਨਾਟ ਈਵਨ ਇਨ ਕੈਨੇਡਾ, ਆਲ ਅਕ੍ਰੋਸ ਦਾ ਵਰਲਡ। ਤੇ ਮੈਂ ਸਿਰਫ ਉਮੀਦ ਕਰਦਾ ਕਿ ਤੁਹਾਡੇ ਜੋ ਵੀ ਇਹ ਕੰਟਰੋਵਰਸੀਜ਼ ਚੱਲ ਰਹੀਆਂ ਨੇ ਇੰਡੀਆ ਦੇ ਵਿੱਚ, ਉਹਦੇ ਨਾਲ ਕੋਈ ਹੌਸਲੇ ਜਾਂ ਐਂਥੂਸੀਆਜ਼ਮ ਦੇ ਵਿੱਚ ਕੋਈ ਕਮੀ ਨਾ ਆਵੇ ਖਾਲਸਾ ਏਡ ਦੇ ਉੱਥੇ। ਜਿਸ ਜੋਸ਼ ਨਾਲ ਉਹ ਕੰਮ ਕਰ ਰਹੇ ਨੇ, ਉਸੇ ਜੋਸ਼ ਨਾਲ ਉਹ ਕਰਦੇ ਰਹਿਣ, ਤੇ ਹੋਪਫੁਲੀ ਇਹ ਸਾਰਾ ਐਜੀਟੇਸ਼ਨ ਇੱਕ ਵਧੀਆ ਤਰੀਕੇ ਨਾਲ ਨਿਬੜੇਗਾ ਤੇ ਕਿਸਾਨਾਂ ਨੂੰ ਉਹਨਾਂ ਦਾ ਹੱਕ ਮਿਲੇਗਾ।
ਬਹੁਤ ਬਹੁਤ ਧੰਨਵਾਦ ਤੁਹਾਡਾ ਭਾਜੀ, ਜਿੰਨਾ ਤੁਸੀਂ ਸਾਡਾ ਧੰਨਵਾਦ ਕਰਦੇ ਮੈਂ ਤੁਹਾਡਾ 10 ਗੁਣਾ ਵੱਧ ਧੰਨਵਾਦ ਕਰਨਾ ਚਾਹੂੰਗਾ ਭਾਜੀ। ਕਿ ਤੁਹਾਡੀ ਗੱਲ ਸਹੀ ਹੈ, ਇਹ ਕੰਟਰੋਵਰਸੀ ਤਾਂ ਚੱਲਦੀ ਹੈਗੀ ਆ, ਜਿੱਦਾਂ ਜੈਸਮੀਨ ਨੇ ਵੀ ਹੁਣ ਕੁਐਸਚਨ ਪੁੱਛਿਆ ਸੀਗਾ ਕਿ ਸਾਨੂੰ ਕਿੱਦਾਂ ਅਫੈਕਟ ਕੀਤੀ ਹੈਗੀ ਆ, ਬਟ ਸਾਨੂੰ ਇੰਨਾ ਵੱਧ ਚੜ ਕੇ ਰਿਸਪੌਂਸ ਮਿਲਿਆ ਜੀ ਸਾਰਿਆਂ ਤੋਂ। ਇਹ ਬਹੁਤ ਸਾਨੂੰ ਸਾਡੇ ਹੌਸਲੇ ਜ਼ਰੂਰ ਉੱਪਰ ਲੈ ਕੇ ਆਉਂਦਾ ਹੈ ਜੀ, ਕਿਉਂਕਿ ਜਦੋਂ ਆਪਾਂ ਦੇਖੀਦਾ ਕਿ ਸਾਡੀ ਕਮਿਊਨਿਟੀ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀ ਹੈਗੀ ਹੈ ਜੀ, ਜਦੋਂ ਉਸ ਕਮਿਊਨਿਟੀ ਸਾਡੇ ਤੋਂ ਪਿੱਛੇ ਨਹੀਂ ਹਟਦੀ, ਇਹ ਸਾਨੂੰ ਹੌਸਲਾ ਵੀ ਦਿੰਦਾ ਹੈ ਤੇ ਸਾਨੂੰ ਇਹ ਇੱਕ ਰਿਸਪੌਂਸਿਬਿਲਿਟੀ ਵੀ ਦਿੰਦਾ ਕਿ ਆਪਾਂ ਇਹ ਤੁਹਾਡਾ ਜਿਹੜਾ ਵਿਸ਼ਵਾਸ ਹੈਗਾ ਆਪਾਂ ਇਹਨੂੰ ਏਦਾਂ ਹੀ ਬਣਾ ਕੇ ਰੱਖ ਸਕੀਏ ਕਿ ਗਾਂਹ ਵੀ ਜਿੰਨੀਆਂ ਵੀ ਆਪਾਂ ਸੇਵਾ ਕਰਨੀਆਂ, ਗੁਰੂ ਮਹਾਰਾਜ ਸਾਡੇ ਤੋਂ ਏਦਾਂ ਹੀ ਸੇਵਾ ਕਰਾਉਂਦੇ ਰਹਿਣ ਤੇ ਆਪਾਂ ਤੁਹਾਡੀ ਜਿਹੜੀ ਕਮਿਊਨਿਟੀ ਸਾਨੂੰ ਸਪੋਰਟ ਕਰਦੀ ਹੈਗੀ ਆ, ਆਪਾਂ ਹਮੇਸ਼ਾ ਉਹਨਾਂ ਨੂੰ ਪ੍ਰਾਊਡ ਫੀਲ ਕਰਾਉਂਦੇ ਰਹੀਏ ਜੀ। ਜਿੱਦਾਂ ਹੁਣ ਇਹ ਮੀਡੀਆ ਤਾਂ ਚੱਲਿਆ ਸੀਗਾ, ਸੋ ਆਨਲਾਈਨ ਟਵਿੱਟਰ ਕੈਨੇਡਾ ਦੇ, ਟਵਿੱਟਰ UK ਦੇ ਵਿੱਚ, ਟਵਿੱਟਰ ਇੰਡੀਆ ਦੇ ਵਿੱਚ ਸਾਰੇ ਪਾਸੇ ਖਾਲਸਾ ਏਡ ਨੰਬਰ 1 ਤੇ ਟ੍ਰੈਂਡ ਹੋਈ ਜੀ। ਉਹਨਾਂ ਨੇ ਸਾਨੂੰ ਥੱਲੇ ਲੈ ਕੇ ਆਉਣ ਦੀ ਕੋਸ਼ਿਸ਼ ਕੀਤੀ, ਲੇਕਿਨ ਸਾਡੀ ਕਮਿਊਨਿਟੀ, ਸਾਡੇ ਭੈਣਾਂ ਭਰਾਵਾਂ ਨੇ ਸਾਨੂੰ ਚੱਕ ਕੇ ਫਿਰ ਨੰਬਰ 1 ਦੇ ਉੱਤੇ ਲੈ ਕੇ ਆਏ ਆ। ਸੋ ਇਹਦੇ ਵਿੱਚ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਔਰ ਜਿਵੇਂ ਅਸੀਂ ਜਿੰਨਾ ਹੋ ਸਕੇ ਵੱਧ ਤੋਂ ਵੱਧ ਡੋਨੇਟ ਕਰਾਂਗੇ ਖਾਲਸਾ ਏਡ ਵਾਸਤੇ, ਤੇ ਅਦਾਰਾ ਵਿਰਸਾ ਰੇਡੀਓ ਟੋਰਾਂਟੋ ਦੇ ਮਾਧਿਅਮ ਤੋਂ ਮੈਂ ਸਾਰਿਆਂ ਨੂੰ ਅਪੀਲ ਕਰਨੀ ਚਾਹੁੰਦਾ ਕਿ ਜਿੰਨਾ ਵੱਧ ਤੋਂ ਵੱਧ ਹੋ ਸਕੇ ਇਹਨਾਂ ਦੀ ਸਹਾਇਤਾ ਕਰੋ, ਤਾਂ ਜੋ ਇਹ ਪੂਰੀ ਦੁਨੀਆ ਦੇ ਵਿੱਚ ਜਿੱਥੇ ਜਿੱਥੇ ਲੋੜ ਆ, ਜਿੱਥੇ ਜਿੱਥੇ ਕੋਈ ਕੁਦਰਤੀ ਆਫਤ ਆਈ ਹੈ, ਜਿੱਥੇ ਲੋੜ ਆ, ਲੋਕਾਂ ਨੂੰ ਉੱਥੇ ਜਾ ਕੇ ਵੱਧ ਤੋਂ ਵੱਧ, ਜਿਵੇਂ ਪਿਛਲੇ 21 ਸਾਲਾਂ ਤੋਂ ਕਰਦੇ ਆ ਰਹੇ ਨੇ, ਸਭ ਦੀ ਮਦਦ ਕਰ ਸਕਣ। ਧੰਨਵਾਦ ਤੁਹਾਡਾ ਬਹੁਤ ਬਹੁਤ ਵਿਰਸਾ ਰੇਡੀਓ ਦੀ ਟੀਮ, ਮਨਪ੍ਰੀਤ ਜੀ, ਜੈਸਮੀਨ ਜੀ, ਬਹੁਤ ਬਹੁਤ ਧੰਨਵਾਦ। ਥੈਂਕ ਯੂ ਭਾਜੀ, ਥੈਂਕ ਯੂ ਫॉर ਜੁਆਇਨਿੰਗ ਇਨ। ਸੋ ਮੈਂ ਰਿਕੁਐਸਟ ਕਰੂੰਗਾ, ਸਾਡੇ ਕੋਲ ਸਿਰਫ ਲਾਸਟ ਕਾਲਰ ਇਸ ਟਾਈਮ ਲਾਈਨਡ ਅਪ ਨੇ 7108। Hello, 7108. Hi. Hi. I'm calling in to let you guys know that Khalsa-Aid is an amazing organization. Yeah, so I have a couple questions. I want to know what the process is for volunteering, like aboard, and if you guys like pay for it, and what the process is. Hi, Ravneet. Thanks for that question, and thank you for supporting Khalsa-Aid. You can volunteer us by sending us a message. Jasmine's going to put up the information on the website, either through our social media or through our email address. Please get in touch with us. We always appreciate more volunteers joining us. But I'll let you know that all our volunteers are strictly on volunteer positions. We don't have any paid positions, or we don't have any boards officially. We're all together as a big team of volunteers, you can say, and we appreciate everybody's time on it. Oh, okay, that's cool. That's good to know. So we just have to kind of email you guys and then go from there? Yep, that would be the best way to do it. Okay, sounds good. Thank you so much. Thank you Ravneet for joining in. Thank you so much. ਸੋ ਇਹਦੇ ਨਾਲ ਹੀ ਗੁਰਪ੍ਰਤਾਪ ਜੀ, ਮੇਰੇ ਕੋਲ ਕਿਉਂਕਿ ਕੁਐਸਚਨਸ ਕਾਫੀ ਤੁਹਾਡੇ ਲਈ ਲਾਈਨਡ ਅਪ ਨੇ ਇਸ ਟਾਈਮ, ਮੈਂ ਕੁਝ ਹੋਰ ਇਨਫੋਰਮੇਸ਼ਨਸ ਜਿਹੜੀ ਆਪਣੀ ਲਿਸਨਰਸ ਨਾਲ ਸ਼ੇਅਰ ਕਰਨਾ ਚਾਹੂੰਗਾ। ਮੈਂ ਮੁੜ ਤੁਹਾਨੂੰ ਫਿਰ ਪੰਜਾਬ ਵੱਲੋਂ ਥੋੜ੍ਹਾ ਜਿਹਾ ਉੱਧਰਲੇ ਪਾਸੇ ਫਿਰ ਆਪਾਂ ਰੁਖ ਕਰ ਲਈਏ। ਖਾਲਸਾ ਏਡ ਨੇ ਇੱਕ ਜੀ ਰੀਸੈਂਟ ਤਾਂ ਨਹੀਂ, ਕਾਫੀ ਦੇਰ ਤੋਂ ਇੱਕ ਸਪਾਂਸਰ ਜਿਹੜਾ ਇੱਕ ਸ਼ਹੀਦ ਪ੍ਰੋਗਰਾਮ ਜਿਹੜਾ ਇਹਨਾਂ ਨੇ ਚਲਾਇਆ ਸੀਗਾ, ਖਾਲਸਾ ਏਡ ਵੱਲੋਂ ਇੱਕ ਸਪਾਂਸਰ ਹੋਇਆ ਸੀਗਾ। ਜੇ ਤੁਸੀਂ ਉਹਦੇ ਰਿਗਾਰਡਿੰਗ ਕੁਝ ਸਾਨੂੰ ਇਨਫੋਰਮੇਸ਼ਨ ਦੇ ਸਕੋ ਵੀ ਉਹਦਾ ਕੀ ਰਿਸਪੌਂਸ ਆਇਆ ਫਰੋਮ ਕੈਨੇਡੀਅਨਸ, ਸਪੈਸ਼ਲੀ ਕਿ ਇੱਥੇ ਦੇ ਕੈਨੇਡਾ ਬੇਸਡ ਫੈਮਲੀਜ਼ ਨੇ ਉੱਥੇ ਬੈਠੇ ਲੋਕਾਂ ਨੂੰ ਕਿਵੇਂ ਸਪੋਰਟ ਕੀਤੀ, ਜੇ ਤੁਸੀਂ ਕੁਝ ਇਹਦੇ ਬਾਰੇ ਕੁਝ ਦੱਸ ਸਕੋ। ਜ਼ਰੂਰ ਭਾਜੀ। ਬਸ ਕਲੈਰੀਫਿਕੇਸ਼ਨ ਲਈ, ਤੁਸੀਂ ਆਪਣੇ ਸ਼ਹੀਦ ਗੱਲ ਕਰਦੇ ਆ ਜਿਹੜੇ ਆਪਣੇ ਪਹਿਲਾਂ ਤੋਂ ਕਹਿ ਲਓ 84 ਦੇ ਟਾਈਮ ਤੋਂ 90 ਦੇ ਟਾਈਮ ਤੋਂ ਸ਼ਹੀਦ ਪਰਿਵਾਰਾਂ ਦੀ ਗੱਲ ਕਰ ਰਹੇ? ਹਾਂਜੀ ਬਿਲਕੁਲ। ਹਾਂਜੀ ਭਾਜੀ, ਉਹ ਵੀ ਖਾਲਸਾ ਏਡ ਵੱਲੋਂ ਇੱਕ ਪ੍ਰੋਗਰਾਮ ਚਲਾਇਆ ਗਿਆ ਸੀਗਾ ਰਵੀ ਸਿੰਘ ਭਾਜੀ ਹੁਣਾਂ ਕੋਲੋਂ, ਕਿ ਜਿਹੜੇ ਆਪਣੇ ਸ਼ਹੀਦ ਪਰਿਵਾਰ ਉੱਥੇ ਹੈਗੇ ਆ ਕਿ ਆਪਾਂ ਉਹਨਾਂ ਦੀ ਸਪੋਰਟ ਕਰ ਸਕੀਏ। ਸੋ ਉਹ ਆਨਗੋਇੰਗ ਐਫਰਟ ਚੱਲਦਾ ਹੈਗਾ, ਇਟਸ ਅ ਲਾਈਫ ਲੌਂਗ ਐਫਰਟ that will take a long time. ਤੇ ਖਾਲਸਾ ਏਡ ਉਹ ਕਰ ਰਹੀ ਹੈਗੀ ਆ, ਤੇ ਉਹ ਆਪਣੀ ਵੈਬਸਾਈਟ ਤੇ ਸੋਸ਼ਲ ਮੀਡੀਆ ਤੇ ਵੀ ਐਡਵਰਟਾਈਜ਼ਡ ਹੈਗਾ ਆ। ਸੋ ਕਾਫੀ ਜਦੋਂ ਪ੍ਰੋਗਰਾਮ ਸਟਾਰਟ ਹੋਇਆ ਇੰਗਲੈਂਡ ਤੇ ਇੰਡੀਆ ਵੱਲੋਂ ਸਟਾਰਟ ਹੋਇਆ ਸੀਗਾ, ਤੇ ਇੱਥੋਂ ਵੀ ਹੁਣ ਕਾਫੀ ਲੋਕੀ ਉਹਦੇ ਲਈ ਸਪੈਸੀਫਿਕਲੀ ਡੋਨੇਟ ਕਰਦੇ ਹੈਗੇ ਕਿ ਆਪਾਂ ਉਹ ਪ੍ਰੋਗਰਾਮ ਲਈ ਹੈਲਪ ਕਰਨੀ ਚਾਹੁੰਦੇ ਹੈਗੇ ਜਿਹੜੇ ਆਪਣੇ ਸ਼ਹੀਦ ਪਰਿਵਾਰ ਹੈਗੇ ਆ। ਸੋ ਮੈਨੂੰ ਪੂਰੇ ਡੀਟੇਲਸ ਪਤਾ ਨਹੀਂ ਹੈਗੇ ਕਿ ਪ੍ਰੋਗਰਾਮ ਦੇ ਕੀ ਉਹ ਐਗਜ਼ੀਕਿਊਟ ਕਿੱਦਾਂ ਹੁੰਦਾ ਹੈਗਾ, ਬਟ ਇੰਨਾ ਮੈਨੂੰ ਜ਼ਰੂਰ ਪਤਾ ਹੈਗਾ ਕਿ
ਉਹਨਾਂ ਨੂੰ ਉੱਥੇ ਮੰਥਲੀ ਡੋਨੇਸ਼ਨਸ ਵੀ ਮਿਲਦੇ ਹੈਗੇ ਆ, ਤੇ ਜੋ ਉਹਨਾਂ ਦੀ ਕੋਈ ਲੋੜ ਹੈਗੀ ਹੈ ਜੋ ਖਾਲਸਾ ਏਡ ਪੂਰੀ ਕਰ ਸਕਦੀ ਹੈਗੀ ਆ ਉਹਨਾਂ ਦੇ ਨਾਲ ਹਮੇਸ਼ਾ ਡਾਇਰੈਕਟਲੀ ਜਿੰਨੇ ਸ਼ਹੀਦ ਪਰਿਵਾਰ ਹੈਗੇ ਆ ਉਹ ਇੰਡੀਆ ਦੀ ਟੀਮ ਦੇ ਨਾਲ ਡਾਇਰੈਕਟਲੀ ਇਨ ਟੱਚ ਹੈਗੇ ਆ। ਸੋ ਜਦੋਂ ਵੀ ਉਹ ਕੋਈ ਆਪਣੀ ਜ਼ਰੂਰਤ ਜ਼ਾਹਿਰ ਕਰਦੇ ਹੈਗੇ ਆ ਸਾਡੀ ਟੀਮ ਦੀ ਪੂਰੀ ਕੋਸ਼ਿਸ਼ ਹੁੰਦੀ ਹੈ ਕਿ ਆਪਾਂ ਉਹ ਨੀਡ ਫੁਲਫਿਲ ਕਰ ਸਕੀਏ। ਜੀ, ਔਰ ਗੁਰਪ੍ਰਤਾਪ ਜੀ ਇਹਦੇ ਨਾਲ ਹੀ ਕੋਈ ਪੰਜਾਬ ਦੇ ਵਿੱਚ ਕੋਈ ਲੌਂਗ ਟਰਮ ਜਿਹੜਾ ਖਾਲਸਾ ਏਡ ਵੱਲੋਂ ਕੋਈ ਇਹੋ ਜਿਹੇ ਪ੍ਰੋਜੈਕਟਸ ਜਿਹੜੇ ਇਸ ਟਾਈਮ ਕਰੰਟਲੀ ਚੱਲ ਰਹੇ ਹੋਣ, ਕੁਝ ਇਨਫੋਰਮੇਸ਼ਨ ਤੁਹਾਨੂੰ ਹੋਏ ਜੇ ਤੁਸੀਂ ਕੋਈ ਸ਼ੇਅਰ ਕਰਨਾ ਚਾਹੋ? ਹਾਂਜੀ ਜ਼ਰੂਰ ਭਾਜੀ। ਇੱਕ ਇਹ ਪ੍ਰੋਗਰਾਮ ਦਾ ਨਾਮ ਹੈਗਾ ਆ ਫੋਕਸ ਪੰਜਾਬ। ਮੇਨ ਫੋਕਸ ਭਾਜੀ ਇਹ ਸ਼ੁਰੂ ਤੋਂ ਕਾਫੀ ਟਾਈਮ ਤੋਂ ਹੈਗਾ ਕਿ ਜਿੱਦਾਂ ਕਿਸਾਨ ਅੰਦੋਲਨ ਤਾਂ ਆਪਾਂ ਅੱਜ ਦੇਖ ਰਹੇ ਹੈਗੇ ਹਾਂ, ਕਿਉਂਕਿ ਹੁਣ ਕਹਿ ਲਓ ਇਹ ਬੋਇਲਿੰਗ ਪੁਆਇੰਟ ਸੀਗਾ ਇੱਕ ਕਮਿਊਨਿਟੀ ਦਾ, ਤੇ ਹੁਣ ਉਹ ਗੱਲ ਉਹ ਤੋਂ ਵੱਧ ਗਈ ਆ। ਸੋ ਇਹ ਤੋਂ ਪਹਿਲਾਂ ਆਪਣੇ ਜਾਣਦੇ ਹੈਗੇ ਕਿ ਆਪਾਂ ਪੰਜਾਬ ਦੇ ਵਿੱਚ ਕਿੰਨਾ ਮਾੜਾ ਹਾਲ ਹੈਗਾ ਆ, ਸਪੈਸ਼ਲੀ ਕਿਸਾਨਾਂ ਦਾ। ਕਿਸਾਨ ਸੁਸਾਈਡਸ ਹੁੰਦੇ ਹੈਗੇ ਆ ਤੇ ਫਾਈਨੈਂਸ਼ੀਅਲੀ ਬਹੁਤ ਡਿਫਿਕਲਟੀਜ਼ ਆਉਂਦੀਆਂ ਹੈਗੀਆਂ ਆ। ਸੋ ਫੋਕਸ ਪੰਜਾਬ ਇੱਕ ਕਹਿ ਲਓ ਇੱਕ ਪ੍ਰੋਗਰਾਮ ਹੈਗਾ ਖਾਲਸਾ ਏਡ ਦੀ ਟੀਮ ਦੇ ਵਿੱਚੋਂ ਹੀ, ਜੋ ਪੰਜਾਬ ਦੀ ਤਰੱਕੀ ਲਈ, ਲੌਂਗ ਟਰਮ ਤਰੱਕੀ ਲਈ ਸੋਚਦਾ ਰਹਿੰਦਾ ਹੈਗਾ। ਸੋ ਕਦੀ ਵੀ ਕੋਈ ਪੰਜਾਬ ਦੇ ਵਿੱਚ ਨੀਡ ਆਉਂਦੀ ਹੈਗੀ ਆ, ਖਾਲਸਾ ਏਡ ਉੱਥੇ ਪਹੁੰਚਦੇ ਹੈਗੇ ਆ, ਸਪੈਸ਼ਲੀ ਆਪਣੇ ਕਿਸਾਨਾਂ ਲਈ ਜ਼ਰੂਰ। ਜਿੱਦਾਂ ਮੈਂ ਤੁਹਾਨੂੰ ਮੈਂਸ਼ਨ ਕੀਤਾ ਥੋੜੇ ਆਈ ਥਿੰਕ ਮੈਂ ਹੁਣ ਐਗਜ਼ੈਕਟ ਡੇਟ ਚੇਤੇ ਨਹੀਂ, ਕਿਉਂਕਿ ਆਪਣਾ 2020 ਇੰਨਾ ਲੰਮਾ ਰਿਹਾ, ਹੁਣ ਚੇਤੇ ਨਹੀਂ ਰਹਿੰਦਾ 1 ਸਾਲ ਸੀਗੇ ਕਿ 2। ਸੋ ਆਈ ਥਿੰਕ 2018 ਜਾਂ 2017 ਦੇ ਵਿੱਚ ਫਲੱਡਸ ਆਏ ਸੀਗੇ ਪੰਜਾਬ ਦੇ ਵਿੱਚ, ਕਾਫੀ ਨੁਕਸਾਨ ਹੋਇਆ ਸੀਗਾ। ਤੇ ਉਸ ਟਾਈਮ ਉਸ ਪ੍ਰੋਗਰਾਮ ਰਾਹੀਂ ਫੋਕਸ ਪੰਜਾਬ ਦੇ ਰਾਹੀਂ ਜਿੰਨਾ ਕਹਿ ਲਓ ਆਪਣਾ ਫੰਡ ਐਲੋਕੇਟ ਕੀਤਾ ਗਿਆ ਸੀਗਾ ਉਹ ਪ੍ਰੋਗਰਾਮ ਲਈ, ਆਪਾਂ ਉਹ ਯੂਜ਼ ਕੀਤਾ। ਕਈ ਲੋਕਾਂ ਨੂੰ ਟਰੈਕਟਰ ਟਰਾਲੀਆਂ ਡੈਮੇਜ ਹੋਏ ਸੀਗੇ, ਰਿਪੇਅਰ ਕੀਤੇ, ਕਈਆਂ ਨੂੰ ਨਵੇਂ ਵੀ ਲੈ ਕੇ ਦਿੱਤੇ, ਉਹਨਾਂ ਨੂੰ ਹੋਰ ਟੂਲਸ ਚਾਹੀਦੇ ਸੀ ਉਹ ਵੀ ਲੈ ਕੇ ਦਿੱਤੇ। ਕਈਆਂ ਦੇ ਕਹਿ ਲਓ ਜਿਹੜੇ ਪਸ਼ੂ ਡੰਗਰ ਹੁੰਦੇ ਹੈਗੇ ਆ, ਕਾਊਜ਼, ਬਫਲੋਜ਼, ਜੋ ਵੀ ਉਹਨਾਂ ਦੇ ਹੈਗੇ ਆ ਕੈਰਲ, ਆਪਾਂ ਜਿਹੜੇ ਉਹਨਾਂ ਦੀ ਮੌਤ ਹੋ ਗਈ ਸੀਗੀ ਫਲੱਡਸ ਦੇ ਵਿੱਚ, ਆਪਾਂ ਉਹਨਾਂ ਨੂੰ ਵੀ ਉਹ ਨਵੇਂ ਲੈ ਕੇ ਆਉਣ ਲਈ ਖਰਚਾ ਦਿੱਤਾ, ਨਵੇਂ ਵੀ ਲੈ ਕੇ ਆਉਂਦੇ ਆ। ਸੋ ਕਿੰਨਾ ਪੰਜਾਬ ਦੇ ਵਿੱਚ ਪ੍ਰੋਪਰਟੀ ਡੈਮੇਜ ਹੋਇਆ ਸੀਗਾ, ਸਪੈਸ਼ਲੀ ਜਿਹੜੇ ਲੋਕੀ ਜਿਹੜੇ ਇਹ ਡੈਮੇਜ ਸਹਾਰ ਨਹੀਂ ਸਕਦੇ। ਇਹ ਕੋਈ ਵੱਡੇ ਕਿਸਾਨ ਹੈ ਨੀ ਗੇ ਜਿਨ੍ਹਾਂ ਦੇ ਕਹਿ ਲਓ 50-100 ਖੇਤ ਹੈਗੇ ਆ, ਵੱਡੀਆਂ ਕੋਠੀਆਂ ਹੈਗੀਆਂ ਆ, ਜਿਨ੍ਹਾਂ ਦੀਆਂ ਹਵੇਲੀਆਂ ਉੱਥੇ ਜਾ ਕੇ ਫਿਕਸ ਕਰਦੇ ਹੈਗੇ। ਇਹ ਉਹ ਨਹੀਂ ਆ, ਇਹ ਕਿਸਾਨ ਉਹ ਹੈਗੇ ਜੀ ਜਿਹੜੇ ਛੋਟੇ ਫਾਰਮਰ ਹੈਗੇ ਆ, ਜਿਨ੍ਹਾਂ ਦੇ ਸਿਰ ਤੇ ਪਹਿਲਾਂ ਹੀ ਕਿੰਨਾ ਕਰਜ਼ਾ ਹੁੰਦਾ, ਤੇ ਜਦੋਂ ਇੱਕ ਨੈਚੁਰਲ ਡਿਜ਼ਾਸਟਰ ਹੁੰਦਾ ਹੈਗਾ, ਉਹਨਾਂ ਦੀ ਜਿਹੜੀ ਪ੍ਰੋਪਰਟੀ ਡੈਮੇਜ ਆ ਕਦੇ ਉਹ ਰਿਕਵਰ ਨਹੀਂ ਕਰ ਸਕਦੇ ਉੱਤੋਂ। ਸੋ ਕਮਿਊਨਿਟੀ ਦੀ ਸਪੋਰਟ ਦੇ ਨਾਲ ਆਪਾਂ ਉਹਨਾਂ ਨੂੰ ਕਾਫੀ ਇਹ ਚੀਜ਼ਾਂ ਰਿਸੋਰਸ ਪ੍ਰੋਵਾਈਡ ਕਰੀਦੇ ਹੈਗੇ ਤਾਂ ਕਿ ਉਹ ਐਟਲੀਸਟ ਆਪਣੀ ਲਾਈਫ ਨੂੰ ਇੱਕ ਵਾਪਸ ਖੜੀ ਕਰ ਸਕਣ। ਜੀ, ਸੋ ਗੁਰਪ੍ਰਤਾਪ ਜੀ ਅਗੇਨ ਮੈਂ ਤੁਹਾਡਾ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਅੱਜ ਸਾਡੇ ਨਾਲ ਜੁੜੇ ਔਰ ਸਾਡੇ ਲਿਸਨਰਸ ਨਾਲ ਕਾਫੀ ਆਪਦੀ ਇਨਫੋਰਮੇਸ਼ਨ ਜਿਹੜੀ ਸ਼ੇਅਰ ਕੀਤੀ ਆਰਗੇਨਾਈਜੇਸ਼ਨ ਬਾਰੇ, ਇੱਕ ਨਾਨ ਪ੍ਰੋਫਿਟੇਬਲ ਜੋ ਕਾਫੀ ਸਾਲਾਂ ਤੋਂ 21 ਤੋਂ 22 ਸਾਲਾਂ ਤੋਂ ਜਿਹੜੀ ਆਪਰੇਟ ਕਰ ਰਹੀ ਹੈ ਔਰ ਪੰਜਾਬ ਦੇ ਵਿੱਚ ਵੀ ਇਸ ਟਾਈਮ ਕਰੰਟਲੀ ਜਿਹੜੀ ਕਿਸਾਨ ਅੰਦੋਲਨ ਨਾਲ ਮੋਢੇ ਨਾਲ ਮੋਢਾ ਜੋੜ ਕੇ ਉਹਨਾਂ ਨੂੰ ਕਾਫੀ ਜਿਹੜੀ ਇੱਕ ਹੱਲਾਸ਼ੇਰੀ ਦੇ ਰਹੀ ਹੈ ਔਰ ਉਹਨਾਂ ਨੂੰ ਜੋ ਬਣਦੀਆਂ ਸਰਵਿਸਿਜ਼, ਜੋ ਉਹਨਾਂ ਨੂੰ ਬਣਦੀਆਂ ਲੋੜਾਂ ਨੇ ਉਹ ਉਹਨਾਂ ਦੀਆਂ ਪੂਰੀਆਂ ਇਸ ਟਾਈਮ ਕੀਤੀਆਂ ਜਾ ਰਹੀਆਂ ਨੇ। ਹਾਂਜੀ, ਮੈਂ ਇੱਕ ਗੱਲ ਕਹਿਣਾ ਚਾਹੁੰਦੀ ਸੀਗੀ ਵੀ ਕਈ ਨਿਊਜ਼ ਚੈਨਲਸ ਦੇ ਵਿੱਚ ਮੈਂ ਦੇਖਿਆ ਹੁਣ ਜਿਵੇਂ ਕੰਟਰੋਵਰਸੀ ਖਾਲਸਾ ਏਡ ਵਾਲੀ ਆਈ ਆ, ਅਤੇ ਮੈਂ ਕਾਫੀ ਲੋਕਾਂ ਨੂੰ ਸੁਣਿਆ ਉਹ ਕਹਿੰਦੇ ਵੀ ਉਹ ਜਿਹੜਾ ਵੀ ਖਾਲਸਾ ਏਡ ਦੇ ਉੱਤੇ ਉਂਗਲ ਚੱਕਦਾ ਜਾਂ ਗਲਤ ਨਜ਼ਰ ਨਾਲ ਦੇਖਦਾ, ਉਹ ਕਾਫੀ ਕੁਛ ਮਾੜਾ ਦੱਸਦੇ ਉਹਨਾਂ ਬਾਰੇ। ਪਰ ਮੈਂ ਇੱਦਾਂ ਆਈ ਗੈਸ ਡਿਫਰੈਂਟ ਪਰਸਪੈਕਟਿਵ ਵੀ ਦੇਣਾ ਚਾਹੁੰਦੀ ਹਾਂ ਵੀ ਰਵੀ ਸਿੰਘ ਹਿਮਸੈਲਫ ਐਕਚੁਅਲੀ ਇਹਨਾਂ ਨੇ ਇੰਟਰਵਿਊ ਦੇ ਵਿੱਚ ਇੱਕ ਵਾਰੀ ਦੱਸਿਆ ਸੀ ਸਾਰਿਆਂ ਨੂੰ, ਹੈ ਨਾ, ਵੀ ਜਿਹੜੇ ਵੀ ਡੋਨੇਟ ਕਰਦੇ ਆ ਤੁਹਾਨੂੰ ਫੰਡਿੰਗ ਦੇ ਰਹੇ ਆ, ਉਹਨਾਂ ਦਾ ਐਕਚੁਅਲੀ ਰਿਸਪੋਂਸੀਬਿਲਿਟੀ ਬਣਦੀ ਆ ਵੀ ਉਹ ਕੁਐਸਚਨਸ ਪੁੱਛਣ, ਫੋਲੋ ਅਪ ਕਰਨ ਵੀ ਸਾਡੇ ਪੈਸੇ ਕਿੱਥੇ ਜਾ ਰਹੇ ਆ, ਉਹ ਪ੍ਰੋਗਰਾਮਸ ਦਾ ਸਕਸੈਸ ਕਿੱਦਾਂ ਰਿਹਾ, ਔਰ ਜੇ ਅਸੀਂ ਹੋਰ ਕਰ ਸਕਦੇ ਹਾਂ ਕਿੱਦਾਂ ਕਰੀਏ। ਸੋ ਇਹ ਸਾਡੀ ਸਾਰਿਆਂ ਦੀ ਰਿਸਪੋਂਸੀਬਿਲਿਟੀ ਹੈ ਵੀ ਆਪਣੇ ਜਿੰਨੇ ਵੀ NGOs ਆ, ਜਿੰਨੇ ਵੀ ਨਾਨ ਪ੍ਰੋਫਿਟਸ ਆ, ਜਿਨ੍ਹਾਂ ਨੂੰ ਆਪਾਂ ਪੈਸੇ ਦੇ ਰਹੇ ਹਾਂ, ਆਪਾਂ ਆਪ ਫੋਲੋ ਕਰੀਏ, ਜਿਹੜੇ ਫੈਕਟਸ ਆ ਉਹ ਆਪਾਂ ਇਕੱਠੇ ਕਰੀਏ। ਸੋ ਜਦੋਂ ਇਹ ਜਿਹੀ ਨਿਊਜ਼ ਆਉਂਦੀ ਆ, ਹੈ ਨਾ, ਜਿਹੜੀ ਆਈ ਆ ਹੁਣ ਖਾਲਸਾ ਏਡ ਵਾਲੀ ਨਿਊਜ਼ ਵੱਲੋਂ, ਆਪਾਂ ਐਜੂਕੇਟਿਡ ਓਪੀਨੀਅਨ ਬਣਾ ਸਕੀਏ, ਹੈ ਨਾ, ਅਤੇ ਫਿਰ ਆਪਾਂ
ਐਜੂਕੇਸ਼ਨਲ ਤੌਰ 'ਤੇ ਖੜ੍ਹ ਸਕੀਏ ਖਾਲਸਾ ਏਡ ਦੇ ਨਾਲ, ਅਤੇ ਆਪਾਂ ਲੋਕਾਂ ਨੂੰ ਐਜੂਕੇਟ ਕਰ ਸਕੀਏ। ਸੋ ਇਹੀ ਹੈ ਸਾਡੇ ਪ੍ਰੋਗਰਾਮ ਦਾ ਵੀ ਮਕਸਦ ਇਹੀ ਸੀ ਵੀ ਗੁਰਪ੍ਰਤਾਪ ਦੇ ਨਾਲ ਗੱਲ ਕਰਕੇ ਤੁਹਾਨੂੰ ਸਾਰਿਆਂ ਨੂੰ ਪਤਾ ਲੱਗੇ ਵੀ ਇਹ ਆਰਗੇਨਾਈਜੇਸ਼ਨ ਸਿਰਫ ਇੱਦਾਂ ਨਹੀਂ ਕਹਿੰਦੀ ਵੀ ਸਾਨੂੰ ਪੈਸੇ ਦਿਓ ਅਤੇ ਅਸੀਂ ਸਾਰਾ ਕੁਛ ਕਰਦੇ ਹਾਂ। ਦੇ ਆਰ ਵੈਰੀ ਟਰਾਂਸਪੇਰੈਂਟ। ਉਹ ਓਪਨਲੀ ਉਹਨਾਂ ਦਾ ਜਿਹੜਾ ਰਵੀ ਸਿੰਘ ਫਾਊਂਡਰ ਆ, ਓਪਨਲੀ ਕਹਿੰਦਾ ਵੀ ਤੁਸੀਂ ਸਾਨੂੰ ਪੁੱਛੋ ਵੀ ਪੈਸੇ ਕਿੱਥੇ ਜਾ ਰਹੇ ਆ। ਸੋ ਆਈ ਥਿੰਕ ਇਟਸ ਵੈਰੀ important to highlight that part, that it is everybody's responsibility to follow up with the organizations, not just Khalsa-Aid, but ਜਿਹੜੀਆਂ ਵੀ non-profits charities ਹੈਗੀਆਂ, ਉਹ ਸਾਡੀ responsibility ਹੈ ਵੀ ਤੁਸੀਂ ਦੇਖੋ ਵੀ ਤੁਹਾਡੇ ਪੈਸੇ ਕਿੱਥੇ ਜਾ ਰਹੇ ਆ ਅਤੇ ਉਹਨਾਂ ਦੇ ਨਾਲ follow up ਵੀ ਕਰਨੀ ਚਾਹੀਦੀ ਹੈ। ਜੀ ਜੈਸਮੀਨ, ਥੈਂਕ ਯੂ ਸੋ ਮਚ ਫॉर दैट। ਔਰ ਨਾਲ ਹੀ ਲਿਸਨਰਸ ਨੂੰ ਦੱਸ ਦਈਏ ਕਿ ਕਾਫੀ ਜਿਵੇਂ ਸਾਡਾ ਹੁਣ ਇਹਨਾਂ ਦਾ ਖਾਲਸਾ ਏਡ 'ਤੇ ਖਾਸ ਤੌਰ 'ਤੇ ਜਿਹੜਾ ਹੈਸ਼ਟੈਗ ਜੋ ਇਸ ਟਾਈਮ ਨੰਬਰ 1 ਟ੍ਰੈਂਡ ਕਰ ਰਿਹਾ, ਜਿੱਦਾਂ ਕਿ ਗੁਰਪ੍ਰਤਾਪ ਨੇ ਦੱਸਿਆ ਵੀ ਹੈ, ਆਈ ਐਮ ਵਿਦ ਖਾਲਸਾ ਏਡ, ਨੰਬਰ 1 ਉਹ ਸਾਡੀ ਕਮਿਊਨਿਟੀ ਦੀ ਸਪੋਰਟ ਕਰਕੇ, ਰੀਟਵੀਟਸ ਕਰਕੇ ਔਰ ਉਹਨੂੰ ਉੱਪਰ ਦੀ ਉੱਪਰ ਚੜਾਇਆ ਗਿਆ ਹੈ। ਉਹਦਾ ਰੀਜ਼ਨ ਇਹੀ ਹੈ ਕਿਉਂਕਿ ਖਾਲਸਾ ਏਡ ਜੋ ਟਰਾਂਸਪੇਰੈਂਸੀ ਦੇ ਨਾਲ ਜਿੰਨਾ ਕੰਮ ਅੱਜ ਤੋਂ 20 ਸਾਲਾਂ 21 ਸਾਲਾਂ ਤੋਂ ਕਰ ਰਹੇ ਨੇ, ਇਸੇ ਕਰਕੇ ਲੋਕ ਉਹਨਾਂ ਨਾਲ ਜੁੜੇ ਨੇ। ਔਰ ਈਵਨ ਜ਼ੀ ਨਿਊਜ਼ ਦਾ ਕੋਈ ਵੀ ਰੀਸੈਂਟ ਜਿਹੜਾ ਆਪਾਂ ਗੱਲ ਕਰ ਰਹੇ ਸੀਗੇ, ਜਿਹੜਾ ਭੰਗੜੇ ਦਾ ਕੋਈ ਇਹਨਾਂ ਦਾ ਕੋਈ ਕੰਪੀਟੀਸ਼ਨ ਸਮਥਿੰਗ ਵਾਸ ਸਪੋਂਸਰਡ, ਜਿੰਨੇ ਵੀ ਸੈਲੀਬ੍ਰਿਟੀਜ਼, ਚਾਹੇ ਉਹ ਜੈਜ਼ੀ ਬੀ ਹੈ, ਚਾਹੇ ਉਹ ਰੈਡ FM ਦੇ ਕੋਈ ਮੀਡੀਆ ਸਪੋਕਸਪਰਸਨ ਨੇ, ਮਿਸ ਗਰੇਵਾਲ, ਉਹ ਹੋ ਗਏ, ਔਰ ਕਾਫੀ ਹੋਰ ਲੋਕਾਂ ਨੇ ਉਹਨਾਂ ਨੂੰ ਜਿਹੜਾ ਬॉयਕਾਟ ਕੀਤਾ ਔਰ ਉਸ ਚੀਜ਼ ਤੋਂ ਆਪਣੇ ਪੈਰ ਜਿਹੜੇ ਪਿੱਛੇ ਖਿੱਚ ਲਏ ਨੇ। ਅਤੇ ਆਪਣੇ ਆਪ ਦੇ ਵਿੱਚ ਹੀ ਆਪਣੀ ਕਮਿਊਨਿਟੀ ਨੂੰ ਇੱਕ ਯੂਨਿਟੀ ਜਿਹੜੀ ਹੈ ਉਹ ਸ਼ੋਅ ਅਸੀਂ ਕਰ ਰਹੇ ਹਾਂ। ਔਰ ਅਸੀਂ ਧੰਨਵਾਦ ਆ ਖਾਲਸਾ ਏਡ ਦਾ ਕਿ ਉਹ ਉਸ ਜਗ੍ਹਾ 'ਤੇ ਪਹੁੰਚਦੇ ਨੇ ਜਿੱਥੇ ਉਹਨਾਂ ਦੀ ਵੱਧ ਤੋਂ ਵੱਧ ਲੋੜ ਹੁੰਦੀ ਹੈ, ਔਰ ਲੋਕਾਂ ਨੂੰ ਜਿਨ੍ਹਾਂ ਦੀ ਲੋੜ ਪਹੁੰਚਾਉਣ ਦੀ ਜਿਹੜੀ ਇੱਕ ਪੂਰੀ ਮੁਹਿੰਮ ਜਿਹੜੀ ਇੰਨੇ ਸਾਲਾਂ ਤੋਂ ਚੱਲ ਰਹੀ ਹੈ, ਉਹ ਕਾਫੀ ਅਸੀਂ ਉਹਦੀ ਸਰਾਹਨਾ ਕਰਦੇ ਹਾਂ ਜੀ। ਹਾਂਜੀ ਜੀ, ਬਹੁਤ ਬਹੁਤ ਧੰਨਵਾਦ ਤੁਹਾਡੇ ਦੋਵਾਂ ਦਾ ਜੋ ਤੁਸੀਂ ਕਮੈਂਟਸ ਕੀਤੇ ਹਨ। ਮੈਂ ਬਸ ਇਹਨੂੰ ਇੱਕ ਕਮੈਂਟ ਇਹਦੇ ਤੇ ਐਡ ਕਰਨੀ ਚਾਹਾਂਗਾ ਕਿ ਜਿੱਦਾਂ ਤੁਸੀਂ ਖਾਲਸਾ ਏਡ ਦਾ ਪਿਛਲੇ ਦਿਨਾਂ ਦੇ ਵਿੱਚ ਸਾਰਿਆਂ ਨੇ ਸਪੋਰਟ ਕੀਤੀ ਹੈਗੀ ਆ, ਜਦੋਂ ਸਾਡੇ ਤੇ ਕਹਿ ਲਓ ਮੀਡੀਆ ਵੱਲੋਂ ਅਟੈਕ ਹੋਇਆ, ਸਾਡੀ ਕਮਿਊਨਿਟੀ ਨੂੰ ਹਮੇਸ਼ਾ ਹੀ ਹਰ ਇੱਕ ਪੱਖ ਵੱਲੋਂ ਇਹੀ ਸੋਚਣਾ ਚਾਹੀਦਾ ਹੈਗਾ ਕਿ ਚਾਹੇ ਉਹ ਸਾਡੀ ਚੈਰੀਟੇਬਲ ਆਰਗੇਨਾਈਜੇਸ਼ਨ ਹਨ ਜਾਂ ਕੋਈ ਵੀ ਚੀਜ਼ਾਂ, ਕਿਉਂਕਿ ਆਪਾਂ ਇੱਕ ਕੰਜ਼ਿਊਮਰ ਹੈਗੇ ਆ। ਸਾਡਾ ਜਿਹੜਾ ਮਨੀ ਹੈਗਾ, ਸਾਨੂੰ ਇਹ ਸੋਚਣਾ ਚਾਹੀਦਾ ਆਪਾਂ ਇਹ ਪੈਸੇ ਕਿਹਨਾਂ ਨੂੰ ਦੇ ਰਹੇ ਹਾਂ, ਕਿੱਥੇ ਯੂਜ਼ ਹੋ ਰਿਹਾ, ਚਾਹੇ ਆਪਾਂ ਮੀਡੀਆ ਕੰਪਨੀ ਨੂੰ ਦੇ ਰਹੇ ਹਾਂ, ਕਿਸੇ ਨੂੰ ਸਪਾਂਸਰ ਕਰ ਰਹੇ ਹਾਂ। ਜਦੋਂ ਤੁਸੀਂ ਸ਼ੋਅ ਦੀ ਗੱਲ ਕੀਤੀ ਸੀਗੀ ਤੇ ਜ਼ੀ ਨਿਊਜ਼ ਉੱਤੇ ਜ਼ੀ ਮਿਊਜ਼ਿਕ ਦੇ ਉੱਤੇ ਉਹ ਸ਼ੋਅ ਜਿਹੜਾ ਚੱਲਣਾ ਸੀਗਾ, ਜਿੱਦਾਂ ਉੱਥੋਂ ਜੈਜ਼ੀ ਬੀ ਨੇ ਪੁੱਲ ਆਊਟ ਕਰ ਲਿਆ, ਕਾਫੀ ਲੋਕਾਂ ਨੇ ਹੋਰਾਂ ਨੇ ਉੱਥੋਂ ਪੁੱਲ ਆਊਟ ਕਰ ਲਿਆ। ਜਿਹੜੇ ਸਟੋਰਸ ਜਿਹੜੇ ਉਹ ਸ਼ੋਅ ਨੂੰ ਸਪਾਂਸਰ ਕਰਦੇ ਸੀਗੇ, ਉਹਨਾਂ ਨੇ ਆਪਣੀ ਸਪਾਂਸਰਸ਼ਿਪਸ ਵੀ ਵਾਪਸ ਲੈ ਲਈ। ਤੇ ਜਿਹੜੇ ਬਿਜ਼ਨੈਸਿਸ ਜਿਨ੍ਹਾਂ ਨੇ ਉਹ ਸਪੋਰਟ ਆਪਣੀ ਵਾਪਸ ਖਿੱਚੀ ਆ, ਉਹਨਾਂ ਨੇ ਕੰਜ਼ਿਊਮਰ ਦੇ ਡਰ ਤੋਂ ਖਿੱਚੀ ਆ ਕਿ ਜੇ ਇਹਨਾਂ ਦੀ ਕਮਿਊਨਿਟੀ ਸਾਨੂੰ ਪੈਸੇ ਰਾਹੀਂ ਸਪੋਰਟ ਨਹੀਂ ਕਰੂਗੀ ਤੇ ਸਾਡਾ ਉਹ ਡੈਮੇਜ ਹੋਊਗਾ। ਸੋ ਆਪਣੀ ਜਿਹੜੀ ਕਮਿਊਨਿਟੀ ਹੈਗੀ ਆ, ਉਹਨੂੰ ਹਮੇਸ਼ਾ ਇਹ ਸੋਚਣਾ ਚਾਹੀਦਾ ਕਿ ਸਾਡੇ ਕੋਲ ਇਹ ਪਾਵਰ ਹੈਗੀ ਹੈ ਕਿ ਆਪਾਂ ਹਮੇਸ਼ਾ ਸੋਚਿਆ ਕਰੀਏ ਕਿ ਸਾਡਾ ਪੈਸਾ ਕਿੱਥੇ ਨੂੰ ਜਾ ਰਿਹਾ ਆਪਣੀ ਡੇ ਟੂ ਡੇ ਲਾਈਫ ਦੇ ਵਿੱਚ ਵੀ। Hanji, and I just wanted to mention that the Bhangra show is actually called Canada Bhangra Superstar Show, which Jazzy B has also boycotted as well. So again, in support of Khalsa-Aid, everyone is being encouraged to boycott Z News. And I guess the rest is up to our listeners to form an educated opinion. ਜੀ ਬਿਲਕੁਲ। ਸੋ ਗੁਰਪ੍ਰਤਾਪ, ਤੁਹਾਡਾ ਅਸੀਂ ਬਹੁਤ ਸ਼ੁਕਰੀਆ ਕਰਦੇ ਹਾਂ ਕਿ ਤੁਸੀਂ ਅੱਜ ਸਾਡੇ ਨਾਲ ਜੁੜੇ ਔਰ ਸਾਨੂੰ ਕਾਫੀ ਇਨਸਾਈਟਸ ਜਿਹੜੀਆਂ ਆਪਣੀ ਆਰਗੇਨਾਈਜੇਸ਼ਨ ਬਾਰੇ ਔਰ ਵੋਲੰਟੀਅਰ ਵਰਕ ਬਾਰੇ ਅਕਰੋਸ ਕੈਨੇਡਾ, ਇਨ ਪੰਜਾਬ ਔਰ ਹੋਰ ਕਈ ਜਗ੍ਹਾ 'ਤੇ ਅਰਾਊਂਡ ਦ ਗਲੋਬ ਜਿਵੇਂ ਤੁਸੀਂ ਕਰਦੇ ਹੋ, ਉਹਦੇ ਬਾਰੇ ਸਾਨੂੰ ਤੁਸੀਂ ਇਨਫੋਰਮੇਸ਼ਨ ਸਾਡੇ ਲਿਸਨਰਸ ਨਾਲ ਸ਼ੇਅਰ ਕੀਤੀ। ਇਫ ਯੂ ਵਾਂਟ, ਤੁਸੀਂ ਕੋਈ ਇਨਫੋਰਮੇਸ਼ਨ ਆਪਣੇ ਵੋਲੰਟੀਅਰ ਵਰਕ ਜੇ ਕੋਈ ਵੀ ਜੁੜਨਾ ਚਾਹੇ, ਤੁਸੀਂ ਪਲੀਜ਼ ਉਹ ਫਿਰ ਇੱਕ ਵਾਰੀ ਸਾਡੇ ਲਿਸਨਰਸ ਨਾਲ ਸ਼ੇਅਰ ਕਰ ਦਿਓ। ਜ਼ਰੂਰ। ਜਿੱਦਾਂ ਤੁਸੀਂ ਉਹ ਲਿੰਕਸ ਪਾ ਦੇਣੇ ਹੈਗੇ ਸਾਡੇ ਸੋਸ਼ਲ ਮੀਡੀਆ ਤੇ, ਸਾਡੇ ਅਕਾਊਂਟਸ ਹੈਗੇ @Khalsa-Aid. ਤੁਸੀਂ ਹਮੇਸ਼ਾ ਸਾਨੂੰ ਫੋਲੋ ਵੀ ਕਰੋ, ਦੇਖੋ ਕੀ ਅਪਡੇਟਸ ਮਿਲਦੇ ਆ ਤੇ ਤੁਸੀਂ ਸਾਡੇ ਨਾਲ ਕਨੈਕਟ ਵੀ ਹੋ ਸਕਦੇ ਆ। ਜੇ ਤੁਸੀਂ ਡਾਇਰੈਕਟਲੀ ਈਮੇਲ ਕਰਨਾ ਚਾਹੁੰਦੇ ਹੈਗੇ, ਸਾਡਾ ਈਮੇਲ ਹੈ office.canada@khalsa-aid.org। ਤੇ ਤੁਹਾਡੇ ਦੋਵਾਂ ਦਾ ਮੈਂ ਬਹੁਤ ਧੰਨਵਾਦ ਕਰਨਾ ਚਾਹੁੰਦਾ ਹੈਗਾ, ਤੁਸੀਂ ਸਾਨੂੰ ਇਹ ਸ਼ੋਅ ਦੇ ਉੱਤੇ ਲੈ ਕੇ ਆਏ, ਸਾਡੇ ਨਾਲ ਗੱਲਬਾਤ ਕੀਤੀ, ਸਵਾਲ ਜਵਾਬ ਕੀਤੇ ਤੇ ਤੁਹਾਡੇ ਲਿਸਨਰਸ ਦੇ ਨਾਲ ਵੀ ਸਾਨੂੰ ਕਨੈਕਟ ਕੀਤਾ। ਤੁਹਾਡਾ ਬਹੁਤ ਧੰਨਵਾਦ। ਨਹੀਂ ਭਾਜੀ, ਇਹ ਤਾਂ ਸਾਡਾ ਆਪਣਾ ਫਰਜ਼ ਬਣਦਾ ਕਿਉਂਕਿ ਅਸੀਂ ਵੀ ਆਪਣੀ ਕਮਿਊਨਿਟੀ ਨਾਲ ਮੋਢਾ ਜੋੜ ਕੇ ਖੜੇ ਹਾਂ। ਔਰ ਤੁਹਾਡਾ ਵਨਸ ਅਗੇਨ ਅਸੀਂ ਬਹੁਤ ਸ਼ੁਕਰ ਅਦਾ ਕਰਦੇ ਹਾਂ। ਥੈਂਕ ਯੂ ਸੋ ਮਚ ਫॉर ਜੁਆਇਨਿੰਗ ਇਨ ਗੁਰਪ੍ਰਤਾਪ ਭਾਜੀ, ਐਂਡ ਕੀਪ ਅਪ ਦ ਗੁੱਡ ਵਰਕ ਭਾਜੀ। ਥੈਂਕਸ ਗੁਰਪ੍ਰਤਾਪ। Thank you so much again. Have a good New Year, everybody. You as well. Same to you. Thank you.
ਸੋ ਜਸਟ ਲਾਈਕ ਆਈ ਮੈਂਸ਼ਨਡ ਜਿਨ੍ਹਾਂ ਨੇ ਵੀ ਇਹਨਾਂ ਦੀ ਇਨਫੋਰਮੇਸ਼ਨ ਲੈਣੀ ਹੋਵੇ ਅਸੀਂ ਆਪਣੀ ਫੇਸਬੁੱਕ ਤੇ ਇੰਸਟਾਗ੍ਰਾਮ ਤੇ ਇਹਨਾਂ ਦੇ ਜਿੰਨੇ ਵੀ ਲਿੰਕਸ ਆ ਅਤੇ ਈਮੇਲ ਐਡਰੈਸ ਆ ਉਹ ਪਾ ਦਾਂਗੇ ਆਫਟਰ ਦ ਸ਼ੋ। ਅਤੇ ਜੇ ਤੁਸੀਂ ਉੱਦਾਂ ਵੀ ਸਾਡੇ ਪ੍ਰੋਗਰਾਮ ਬਾਰੇ ਕੋਈ ਵੀ ਫੀਡਬੈਕ ਦੇਣੀ ਹੋਵੇ ਤੁਸੀਂ ਜਾਂ ਤਾਂ ਸਾਨੂੰ ਫੇਸਬੁੱਕ ਤੇ ਇੰਸਟਾਗ੍ਰਾਮ 'ਤੇ ਮੈਸੇਜ ਕਰ ਸਕਦੇ ਆ ਅਤੇ ਸਾਡਾ ਈਮੇਲ ਵੀ ਹੈਗਾ virsaradiottoronto@gmail.com। ਅਤੇ ਫੋਨ ਕਰਕੇ ਵੀ ਸਾਡੇ ਨਾਲ ਗੱਲ ਕਰਨੀ ਹੋਵੇ ਜਾਂ ਕੋਈ ਵੀ ਪ੍ਰੋਗਰਾਮ ਦੇ ਵਿੱਚ ਤੁਸੀਂ ਆਪਦੇ ਵਿਚਾਰ ਸਾਂਝੇ ਕਰਨੇ ਹੋਣ ਸਾਡੇ ਨਾਲ ਤੁਸੀਂ ਫੋਨ ਕਰ ਸਕਦੇ ਹੋ 647-290-1617। ਜੀ ਥੈਂਕ ਯੂ ਜੈਸਮੀਨ ਜੀ ਫॉर ਸ਼ੇਅਰਿੰਗ ਆਲ ਆਫ ਦੈਟ। ਸੋ ਮੈਂ ਥੋੜ੍ਹਾ ਜਿਹਾ ਲਿਸਨਰਸ ਨਾਲ ਹੋਰ ਇੱਕ ਗੱਲ ਜਿਹੜੀ ਅਸੀਂ ਸ਼ੇਅਰ ਕਰਤੀ ਹੈ ਵੀ ਤੁਸੀਂ ਸਾਨੂੰ ਰੀਚ ਆਊਟ ਕਰ ਸਕਦੇ ਹੋ 647 290 1617 ਪਰ ਅਸੀਂ ਇੱਕ ਛੋਟੀ ਜਿਹੀ ਬ੍ਰੇਕ ਲਈ ਜਾ ਰਹੇ ਹਾਂ ਔਰ ਅਸੀਂ ਵਾਪਸ ਮੁੜਾਂਗੇ। ਇੱਕ ਸਾਡਾ ਸੈਕਿੰਡ ਸ਼ੋ ਜਿਹੜਾ ਅੱਜ ਦਾ ਸੈਕਿੰਡ ਸੈਗਮੈਂਟ ਹੈ ਉਹ ਸੋਸ਼ਲ ਮੀਡੀਆ ਦੇ ਬਾਰੇ ਔਰ ਇੰਡੀਆ ਦੇ ਵਿੱਚ ਜਿਹੜੀ ਆਪਣੀ ਕਿਸਾਨ ਅੰਦੋਲਨ ਜੋ ਚੱਲ ਰਿਹਾ ਉਹਦੇ ਬਾਰੇ ਅਸੀਂ ਡਿਸਕਸ ਕਰਾਂਗੇ। ਉਹ ਇੱਕ ਟਰੈਕਟਰ ਟੂ ਟਵਿੱਟਰ ਔਰ ਜੋ ਇੱਕ ਸਾਡੇ ਪੋਲੀਟੀਕਲ ਐਕਸਪਰਟ ਨੇ ਉਹਨਾਂ ਨਾਲ ਜੁੜਾਂਗੇ ਔਰ ਸਾਡੇ ਇੱਕ ਕਾਫੀ ਜਿਹੜੇ ਨੇੜਿਓਂ ਜਾਣਦੇ ਦਿਲਜੀਤ ਸਿੰਘ ਜੀ ਜੋ ਸਾਨੂੰ ਕਾਫੀ ਇਨਸਾਈਟਸ ਦੱਸਦੇ ਨੇ ਕਿ ਪੰਜਾਬ 'ਚ ਔਰ ਇਸ ਟਾਈਮ ਕੈਨੇਡਾ ਦੇ ਵਿੱਚ ਕੀ ਹੋ ਰਿਹਾ ਉਹਦੇ ਬਾਰੇ ਉਹ ਸਾਰੇ ਸਾਡੇ ਨਾਲ ਜੁੜਨਗੇ ਔਰ ਸਾਨੂੰ ਕਾਫੀ ਕਰੰਟ ਇਨਫੋਰਮੇਸ਼ਨ ਦੇਣਗੇ। ਸੋ ਤੁਸੀਂ ਹੁਣ ਇੱਕ ਬ੍ਰੇਕ ਲੈ ਸਕਦੇ ਹੋ। ਮੇਰੇ ਖਿਆਲ 'ਚ ਚਾਹ ਪਾਣੀ ਦਾ ਪੀਣ ਦਾ ਜੇ ਟਾਈਮ ਕਿਸੇ ਦਾ ਹੈਗਾ ਤੁਸੀਂ ਚਾਹ ਪਾਣੀ ਪੀ ਸਕਦੇ ਹੋ। ਸਾਡੇ ਨਾਲ 9 o'clock 9 ਵਜੇ ਟੋਰਾਂਟੋ ਟਾਈਮ ਔਰ ਇੰਡੀਆ ਦੇ ਸਵੇਰ ਦੇ 7:30 ਵਜੇ ਹੋਣਗੇ। ਤੁਸੀਂ ਸਾਡੇ ਨਾਲ ਵਾਪਸ ਜੁੜੋ ਨਵੇਂ ਪ੍ਰੋਗਰਾਮ ਲਈ ਅਗਲੇ ਸੈਗਮੈਂਟ ਲਈ। ਉਦੋਂ ਤੱਕ ਤੁਸੀਂ ਸਾਡੇ ਗੀਤ ਤੁਹਾਡੇ ਨਜ਼ਰ ਕਰਦੇ ਹਾਂ ਤੁਸੀਂ ਗੀਤ ਸੁਣੋ ਔਰ ਐਨੀ ਟਾਈਮ ਤੁਸੀਂ ਰੀਚ ਕਰਨਾ ਹੋਏ ਅਸੀਂ ਇੱਥੇ ਹੀ ਬੈਠੇ ਹਾਂ ਸਟੂਡੀਓ ਦੇ ਵਿੱਚ 647 290 1617 ਦੇ ਉੱਪਰ ਤੁਸੀਂ ਰੀਚ ਆਊਟ ਕਰ ਸਕਦੇ ਹੋ। ਸੋ ਜੁੜੇ ਰਹੋ ਵਿਰਸਾ ਰੇਡੀਓ ਟੋਰਾਂਟੋ ਦੇ ਨਾਲ। ਅਸੀਂ ਜਲਦ ਹੀ ਤੁਹਾਡੇ ਨਾਲ ਵਾਪਸ ਮੁੜਦੇ ਹਾਂ ਜੀ।